अस्सलाम वालेकुम व रहमतुल्लाहि व बरकातहू सब दोस्तों भाइयों को और ग्रुप मेंबर्स को और एडमिन्स को। जैसा कि आप सब हजरात को पता है कि आज खसूसी लाइव प्रोग्राम जनाब चौधरी आरफ खान साहब के साथ कर रहे हैं और हमारा मौजू है कि नीली रावी की भैंस कैसी है और कहाँ पाई जाती है इसके बारे में। तो मैं थोड़ा सा आपसे जो है वो चौधरी साहब का तारफ़ कराना चाहता हूँ। तो चौधरी साहब बेसिकली जो है वो यूके में रहते हैं, ब्रिटिश बॉर्न हैं और ऑक्सफोर्ड के पढ़े हुए हैं। तो पेशे के लिहाज से जो अकाउंटेंट हैं और अपनी फर्म है, तो ये मैं काफ़ी प्राउड हूँ कि देखकर चौधरी साहब जो है वो एक इंग्लैंड में रहने वाले हों और यूके के पढ़े हुए और वहाँ यहीं काम करते हों सब कुछ, और इनको इतना जो है ना वो भैंसों के बारे में इल्म है और इतना पसंद करते हैं और इतना उनके फैन हैं, ये बहुत कम लोग मैंने देखे होंगे। तो चौधरी साहब का तल्लक पाकिस्तान से गुजरात से है, डिस्ट्रिक्ट गुजरात से, और वहाँ पर अपना छोटा सा एक फार्म बनाया हुआ है और अच्छी अच्छी नस्ल की भैंसें रखी हुई हैं। तो वैसे तो कारोबार के लिहाज के लिए तो नहीं रखी हुई हैं, वैसे शौक की गरज से रखी हुई हैं। तो अच्छी अच्छी भैंसें कलेक्शन करना, उनको ब्रीड करना चौधरी साहब की ये हॉबी है। तो ये थोड़ा सा आपसे तारफ कराना चाहता था चौधरी साहब का। तो वैसे हमारा जो प्रोग्राम है पंजाबी चौवेदा है, वो थोड़ी जी इंट्रोडक्शन उर्दू विच करा रहे हैं भाई, तुसी कुछ बंदे जड़े ना वो समझते नहीं थोड़ी जी जड़ी है ना भाई वो पंजाबी। तो सारे दोस्तों के गुजारिश है कि चौधरी साहब को वेलकम करन ते इस प्रो लाइव प्रोग्राम नू जड़ा है ना वो कामयाब करन। ते इंशाल्लाह एंड ऑफ प्रोग्राम तो सारे साथियों का जवाब दें, अगर कुछ लोगों का जवाब ना दे सकें तो असी जड़े ने कमेंट जड़े आन दे उदा इस वीडियो के खत्म होने के बाद भी जवाब दें। तो उम्मीद है कि 100% असी तुहाडी तवक्को ते पूरा ना उतर सकांगे, पर फिर भी कोशिश करा दे जितना साढ़े को इलम है जितना नॉलेज है वो थोड़े तक शेयर कर सकी है। ते मैं चौधरी साहब नू दावत देना कि वो जनाब थोड़े ना गलबात करन, ते चौधरी साहब कोलू जी मालूमात असी ले सकने आ वो लभिए, क्योंकि इस वास्ते जिहड़ा ने साढ़े बंदे वास्ते काफ़ी हैल्प होवेगी। तो इनशाला जिहड़ा फ्यूचर च भी अगर ये प्रोग्राम कामयाब होया तो चौधरी साहब न गुजारिश करा दे कि फिर जैसे जैसे इन्होंने टाइम काफ़ी बिजी लाइफ है, हूँ मेरे को चौधरी साहब तकरीबन 2 घंटे की ड्राइव करके सिर्फ इस प्रोग्राम वास्ते इतने आए ने, ठीक है। तो ये तुम अंदाजा कर सकते हो कि इन्होंने कितनी मुहब्बत है इन मझा नाल भैंसा नाल, तो कितना शौक है कि एक बंदा एक इंग्लैंड की लाइफ है यूके की लाइफ है उन्होंने छोड़ के ते वो एक देसी लाइफ जो पसंद कर रहे हैं, ठीक है। चौधरी साहब ने काफ़ी रिसर्च की है, पूरे पाकिस्तान में विजिट की ने काफ़ी बड़े बड़े ब्रीडरों को, बहुत बहुत उन्होंने को नॉलेज है, बहुत ज़्यादा इन्होंने जो है ना वो चंगी चंगी गल् कट्ठी की। चौधरी साहब से बात करें। हाँ जी, अस्सलाम वालेकुम। सलाम अलैकुम मेरी तरफ सारे मेंबर्स को सलाम। अच्छा चौधरी साहब, ये तुसी दसो कि पाकिस्तान विच इस वक्त केड़ी केड़ी नस्ल जड़ी है वो भैंस दी जड़ी है ना वो फेमस है, केड़ी केड़ी ज्यादा पाई जाती है, तो उन्हां दी खुसूसियत दे बारे थोड़ा जा शेयर करो। ज्यादा फेमस ते नीली रावी है, नीली जड़ी है वो नीली एरिया की भैंस है, ठीक है। वो उदा जरा मूँह जो पतला होता है लंबा, ठीक है, गर्दन की लंबी होंगी है, तो स्किन जी चमड़ी है बहुत बरीक होंगी है, तो दूसरे का पूछल भी जरा ना वो छोटा होंगे पतला हों बहुत पतला पूछल होंगे, तो कोली उस समझ की नहीं होंगी है, ठीक है, बहुत छोटी होंगी है कोली। ये तो होगी नीली।
ਰਾਵੀ ਮੱਜ ਉਹਦਾ ਸਿਰ ਵੱਡਾ ਹੁੰਦਾ, ਖੁੱਲੇ ਉਹਦੇ ਸਿੰਘ ਹੁੰਦੇ ਨੇ ਵੱਡੇ, ਉਹਨੂੰ ਫਿਸ਼ ਹੁੱਕ ਸਿੰਘ ਕਹਿੰਦੇ ਨੇ, ਠੀਕ ਹੈ ਨਾ, ਇੰਗਲਿਸ਼ ਵਿੱਚ ਫਿਸ਼ ਹੁੱਕ ਹੋਰਨਸ। ਅਤੇ ਕੋਲੀ ਦੀ ਵੱਡੀ ਹੁੰਦੀ ਹੈ, ਮੋਟੀ ਚਮੜੀ ਵਾਲੀ ਮੱਝ ਹੁੰਦੀ ਹੈ, ਅਤੇ ਪੂਛਲੀ ਉਹਦਾ ਚੰਗਾ ਮੋਟਾ ਹੁੰਦਾ, ਠੀਕ ਹੈ। ਅਤੇ ਦੂਸਰਾ ਚੰਗੀ ਵੱਡੀ ਮੱਝ ਹੁੰਦੀ ਹੈ, ਪਿੱਛੂ ਬੜੀ ਖੁੱਲੀ ਮੱਝ ਹੁੰਦੀ ਹੈ, ਵੱਡੀਆਂ ਅੱਡਾਂ ਵਾਲੀ ਮੱਝ ਹੁੰਦੀ ਹੈ, ਠੀਕ ਹੈ ਨਾ, ਲੱਤਾਂ ਉਹਦੀਆਂ ਚੰਗੀਆਂ ਮੋਟੀਆਂ ਹੁੰਦੀਆਂ ਨੇ, ਵੱਡੀ ਸਹੀ ਜਿਹੜੀ ਹੈ ਮੱਝ ਹੁੰਦੀ ਹੈ ਉਹ। ਚੋਈ ਸਾਹਿਬ, ਜਿਹੜੀ ਨੀਲੀ ਦੀ ਹੈ ਮੱਝ, ਜਿਹੜੀ ਇਹਦੀ ਕੀ ਖੂਸੀਅਤ ਹੈ, ਇਹਦੇ ਬਾਰੇ ਵੀ ਜ਼ਰਾ ਸ਼ੇਅਰ ਕਰੋ ਤੁਸੀਂ ਆਪਣੇ ਸੁਣਨ ਵਾਲਿਆਂ ਨੂੰ। ਨੀਲੀ ਦੀ ਸਕਿਨ ਕਿਹੋ ਜਿਹੀ ਹੁੰਦੀ ਹੈ, ਕਿਸ ਤਰ੍ਹਾਂ ਦੀ ਲੁੱਕ ਹੁੰਦੀ ਹੈ, ਅਤੇ ਇਹਦਾ ਦੁੱਧ ਸ਼ੁੱਧ ਦਾ ਕੀ ਰਿਕਾਰਡ ਹੁੰਦਾ ਹੈ? ਸਕਿਨ ਤੇ ਜ਼ਾਹਿਰ ਹੈ ਨੀਲੀ ਦੀ ਪਤਲੀ ਚਮੜੀ ਵਾਲੀ ਮੱਝ ਹੁੰਦੀ ਹੈ, ਠੀਕ ਹੈ। ਤੁਸੀਂ ਪਤਾ ਮੰਡੀ ਦੇ ਮੱਝ ਤੱਕਦੇ ਹੋ ਜਾ ਕੇ, ਤੇ ਪਹਿਲਾਂ ਉਹਦੀ ਸਕਿਨ ਹੀ ਵੇਖਦੇ ਹੋ ਨਾ, ਠੀਕ ਹੈ। ਬਈ ਇਹ ਬੁੱਢੇ ਵੀ ਕਹਿੰਦੇ ਬਰੀਕ ਚਮੜੀ ਵਾਲੀ ਮੱਝ ਲੈਣੀ ਚਾਹੀਦੀ ਹੈ, ਠੀਕ ਹੈ। ਇਹਦਾ ਜ਼ਿਆਦਾ ਇਹ ਹੈ ਕਿ ਜਿਹੜੀ ਨੀਲੀ ਮੱਝ ਹੈ ਨਾ, ਇਹ ਦੁੱਧ ਲੌਂਗ ਟਾਈਮ ਦਿੰਦੀ ਹੈ, ਠੀਕ ਹੈ। ਇਹ ਆਪ ਇੱਕ ਸੂਏ ਤੋਂ ਦੂਸਰੇ ਸੂਏ ਤੱਕ ਜਿਹੜਾ ਨਾ, ਇਹਦਾ ਡਰਾਈ ਪੀਰੀਅਡ ਥੋੜ੍ਹਾ ਹੁੰਦਾ ਹੈ। ਇਹ ਇਹਦੀ ਜਿਹੜੀ ਹੈ ਨਾ, ਇਹ ਨੀਲੀ ਦੀ ਹੈ ਮੱਝ ਦੀ, ਇਹਦੀ ਐਵਰੇਜ ਥੋੜ੍ਹੀ ਘੱਟ ਹੋਵੇ ਦੁੱਧ ਦੀ ਰਾਵੀ ਨਾਲੋਂ, ਠੀਕ ਹੈ। ਮਗਰ ਇਹ ਦੁੱਧ ਜਿਹੜਾ ਲੌਂਗ ਟਰਮ ਦਿੰਦੀ ਹੈ, ਅਤੇ ਦੂਸਰਾ ਡਰਾਈ ਪੀਰੀਅਡ ਇਹਦਾ ਬਹੁਤ ਥੋੜ੍ਹਾ ਹੈ। ਅਤੇ ਇਹ ਜਿਹੜੀ ਤੁਸੀਂ ਨੀਲੀ ਦੀ ਅਤੇ ਰਾਵੀ ਸਾਡੇ ਬੰਦਿਆਂ ਦੇ ਨੇ, ਇਹਨੂੰ ਤੁਸੀਂ ਬਰੀਦ ਕਰਨਾ ਵੈ, ਇਹਦੇ ਬਾਰੇ ਕਿਉਂ ਦੱਸੋ ਬਾਈ, ਜਿਹੜਾ ਝੋਟਾ ਵੈ, ਸਾਨ ਹੈ, ਕਿਸ ਤਰ੍ਹਾਂ ਦਾ ਲੈਣਾ ਚਾਹੀਦਾ, ਅਤੇ ਇਹਨਾਂ ਦਾ ਜਿਹੜਾ ਉਹ ਕ੍ਰਾਸ ਹੈ, ਕਿਸ ਤਰ੍ਹਾਂ ਕਰਾਉਣਾ ਚਾਹੀਦਾ? ਹਾਂ, ਇਹ ਇਹ ਪਹਿਲਾਂ ਮੈਂ ਤੁਹਾਨੂੰ ਦੱਸਾਂ, ਜਿਹੜੀ ਰਾਵੀ ਹੈ ਨਾ ਮੱਝ, ਠੀਕ ਹੈ, ਰਾਵੀ ਦੁੱਧ ਜ਼ਿਆਦਾ ਦਿੰਦੀ ਹੈ, ਠੀਕ ਹੈ, ਕਿ 16-17-18 ਕਿਲੋ ਤੱਕ ਚਲੀ ਜਾਏਗੀ ਪੀਕ 'ਤੇ। ਮਗਰ ਉਹ ਆਪਣਾ ਜਿਹੜਾ ਉਹਦਾ ਦੁੱਧ ਦਾ ਟਾਈਮ ਹੈ ਨਾ, ਲੈਕਟੇਸ਼ਨ ਇੱਕ ਸੂਏ ਤੋਂ ਦੂਸਰੇ ਸੂਏ ਤੱਕ, ਉਹਦਾ ਡਰਾਈ ਪੀਰੀਅਡ ਜ਼ਿਆਦਾ ਹੁੰਦਾ, ਠੀਕ ਹੈ, ਨੀਲੀ ਨਾਲ ਕੰਪੇਅਰ ਕਰੋ ਤਾਂ, ਸਹੀ ਹੈ ਨਾ। ਉਹ ਕਿਆ ਪਤਾ ਇੱਕ ਪੀਕ 'ਤੇ ਗਈ ਹੈ, ਕ੍ਰੋਸ ਹੋ ਗਈ, ਇੱਕਦਮ ਗਿਰ ਗਈ ਹੈ, ਅਤੇ ਬਸ 2 ਮਹੀਨੇ ਬਾਅਦ ਡਰਾਈ ਹੋ ਜਾਏ ਇਹ। ਫਿਰ ਇਸ ਵਾਸਤੇ ਇਹਨਾਂ ਜਿਹੜੇ ਰਾਵੀ ਵਾਲੇ ਸਨ ਨਾ, ਇਹਨਾਂ ਸੱਡੇ ਜਿਹੜੇ ਇਹਨਾਂ ਬੁਲਸ ਨੀਲੀ ਦੀ ਲੈ ਕੇ ਗਏ ਨੇ। ਅਗਰ ਫਰਜ਼ ਕਰੋ, ਅੱਜ ਕੱਲ੍ਹ ਤਾਂ ਰਾਵੀ ਤਾਂ ਮੱਝ ਹੈ ਹੀ ਕੋਣੀ ਨਾ, ਨੀਲੀ ਰਾਵੀ ਹੈ, ਠੀਕ ਹੈ। ਤੁਹਾਡੇ ਕੋਲ ਇੱਕ ਅੱਛੀ 18 ਕਿਲੋ ਵਾਲੀ ਨੀਲੀ ਰਾਵੀ ਮੱਝ ਹੈ, ਸਹੀ ਹੈ, ਉਹ ਤੁਸੀਂ ਅੱਛਾ ਜਿਹਾ ਬੁੱਲ ਪਿਓਰ ਨੀਲੀ ਲੈ ਲਓ, ਠੀਕ ਹੈ ਨਾ। ਅੱਛਾ, ਜਨੈਟਿਕਸ ਤੁਹਾਡੇ ਆ ਗਏ ਮੱਝ ਦੇ 18 ਕਿਲੋ ਵਾਲੇ, ਲੌਂਗ ਟਰਮ ਜਿਹੜਾ ਦੁੱਧ ਨੀਲੀ ਦੀ ਦਿੰਦੀਆਂ ਉਹ ਤੁਹਾਡਾ ਬੁੱਲ ਆ ਗਿਆ, ਠੀਕ ਹੈ ਨਾ। ਉਹ ਜਿਹੜੇ ਤੁਸੀਂ ਕ੍ਰੋਸ ਕਰਾਓ ਦੇ ਨਾ, ਅਤੇ ਉਹ ਸ਼ਾਇਦ ਤੁਹਾਡੀ ਪਰਫੈਕਟ ਛੋਟੀ ਨਿਕਲ ਆਵੇ, ਕੱਟੀ ਬਣ ਜਾਏ, ਠੀਕ ਹੈ। ਅਗਰ ਉਸ ਕੱਟੀ ਦੇ ਜਨੈਟਿਕਸ, ਮਾਂ ਦੇ ਜਨੈਟਿਕਸ ਹੋ ਜਾਣ ਜ਼ਿਆਦਾ ਦੁੱਧ ਦੇ, ਅਤੇ ਐਵਰੇਜ ਜ਼ਿਆਦਾ ਮਿਲਕ ਪੀਰੀਅਡ ਦੇ ਨੀਲੀ ਦੀ ਆ ਜਾਏ, ਉਹ ਤੁਹਾਡੀ ਏ ਕਲਾਸ ਜਿਹੜੀ ਹੈ ਨਾ, ਤੁਹਾਡੀ ਛੋਟੀ ਬਣ ਜਾਏਗੀ। ਇਹ ਜ਼ਿਆਦਾਤਰ ਜਿਹੜੇ ਵੱਡੇ ਵੱਡੇ ਬਰੀਡਰ ਨੇ ਨਾ, ਅੱਜ ਕੱਲ੍ਹ ਇਸੇ ਤਰ੍ਹਾਂ ਹੀ ਕਰ ਰਹੇ ਨੇ, ਨੀਲੀ ਰਾਵੀ ਦੀਆਂ ਟੌਪ ਕਲਾਸ ਦੀਆਂ ਮੱਝਾਂ ਚੂਜ਼ ਕਰਦੇ ਨੇ, ਅਤੇ ਟੌਪ ਕਲਾਸ ਦੇ ਨੀਲੀ ਅਤੇ ਪਿਓਰ ਨੀਲੀ ਦੇ ਬੁੱਲ ਲੈ ਆਉਂਦੇ ਨੇ, ਅਤੇ ਇਸ ਤਰ੍ਹਾਂ ਜਿਹੜੇ ਨੇ ਇੱਕ ਪਰਫੈਕਟ ਨੀਲੀ ਰਾਵੀ ਹੈ ਬਰੀਡ ਕਰ ਰਹੇ ਨੇ ਅੱਜ ਕੱਲ੍ਹ ਮੱਝਾਂ। ਅਤੇ ਇਹ ਜਿਹੜੀ ਨੀਲੀ ਰਾਵੀ ਹੈ ਨਾ, ਵੈਸੇ ਜਿਹੜੀ ਨੀਲੀ ਰਾਵੀ ਹੈ, ਇਹ ਰੋਬ ਵਾਲੀ ਮੱਝ ਹੈ, ਕੱਦ ਬਹੁਤ ਅੱਛਾ, ਪਿੱਛੂ ਖੁੱਲੀ ਚੈੜੀ, ਠੀਕ ਹੈ ਨਾ। ਚੱਡਾ ਇਹਨਾਂ ਦਾ ਕਾਫੀ ਜਗ੍ਹਾ ਹੁੰਦੀ ਹੈ ਚੱਡੇ ਵਾਸਤੇ, ਪੁੱਠਾ ਇਹਨਾਂ ਦਾ ਅੱਛਾ ਹੁੰਦਾ ਹੈ, ਚੈੜਾ ਪੁੱਠਾ ਹੁੰਦਾ ਹੈ। ਸੋ ਇਹਦੀ ਵਜ੍ਹਾ ਨਾਲ ਜ਼ਿਆਦਾ ਬੰਦੇ ਨੀਲੀ ਰਾਵੀ ਪਸੰਦ ਕਰਦੇ ਨੇ। ਚੋਈ ਸਾਹਿਬ, ਜਿਹੜਾ ਬੁੱਲ ਜਾਂ ਸੰਡਾ ਲੈਣਾ ਅਸੀਂ ਨੀਲੀ ਅਤੇ ਰਾਵੀ ਨੂੰ ਕ੍ਰਾਸ ਕਰਨ ਵਾਸਤੇ, ਤਾਂ ਉਹਦੀ ਥੋੜ੍ਹੀ ਜਿਹੀ ਖਸੂਸੀਅਤ ਦੱਸੋ, ਉਹਨੂੰ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਅਤੇ ਕਿਹਦੇ ਕੋਲ ਲੈਣਾ ਚਾਹੀਦਾ, ਉਹਦਾ ਰਿਕਾਰਡ ਚੈੱਕ ਕਰਨ ਵਾਸਤੇ, ਜਾਂ ਉਹਦਾ ਜਿਹੜੀ ਉਹਦੀ ਸੰਡੇ ਦੀ ਮਾਂ ਹੈ ਉਹ ਕਿਤਨਾ ਦੁੱਧ ਦਿੰਦੀ ਹੈ ਵੈ, ਉਹ ਉਹਦੇ ਬਾਰੇ ਥੋੜ੍ਹੀ ਤਫਸੀਲ ਨਾਲ ਦੱਸੋ ਤੁਸੀਂ। ਦੇਖੋ, ਸੱਡਾ ਜਿਹੜਾ ਨਾ ਬੁੱਲ, ਉਹ ਤਾਂ ਤੁਸੀਂ ਹਮੇਸ਼ਾ ਪਿਓਰ ਨੀਲੀ ਦਾ ਹੀ ਲੈਣਾ ਚਾਹੀਦਾ, ਠੀਕ ਹੈ। ਇਹ ਵੱਡੇ ਬਰੀਡਰ ਵੀ ਇਹ ਸਕੂਲ ਆਫ ਥੋਟ ਫੋਲੋ ਕਰ ਰਹੇ ਨੇ, ਸਹੀ ਹੈ ਨਾ। ਤੁਸੀਂ ਵੱਡੇ ਵੱਡੇ ਬਰੀਡਰਾਂ ਕੋਲ ਅਗਰ ਜਾਓ ਦੇ ਨਾ, ਹੁਤਿਆਣਾ ਸਾਹਿਬ ਹੋ ਗਏ, ਰੱਥ ਹੋ ਗਏ, ਫੈਮਿਲੀ ਖੋਖਰ ਹੋ ਗਏ, ਬਲੋਚ ਹੋ ਗਏ, ਇੱਕ ਸ਼ਾਹ ਸਾਹਿਬ ਨੇ, ਇਸ ਤਰ੍ਹਾਂ ਦੇ ਜਿਹੜੇ ਹੈ ਨੇ, ਰਫੀਕ ਗੁੱਜਰ ਹੋ ਗਏ, ਠੀਕ ਹੈ। ਇਹਨਾਂ ਕੋਲ ਤੁਸੀਂ ਜਾਓ ਦੇ, ਅਤੇ ਇਹਨਾਂ ਕੋਲ ਆਪਣੀਆਂ ਪੁਰਾਣੀਆਂ ਨਸਲਾਂ ਨੇ ਮੱਝਾਂ ਦੀਆਂ, ਠੀਕ ਹੈ। ਇੱਕ ਮੱਲਾ ਫੈਮਿਲੀ ਸੀ, ਉਹ ਬਲਕਿ ਉਹ ਫੋਤ ਹੋ ਗਏ, ਉਹਨੇ ਇੱਕ ਬੋਦਲਾ ਫੈਮਿਲੀ, ਉਹਨਾਂ ਨੂੰ ਉਹਨਾਂ ਦੀਆਂ ਮੱਝਾਂ ਲੈ ਲਈਆਂ ਨੇ। ਇਹਨਾਂ ਕੋਲ ਸਾਰੀਆਂ ਆਪਣੀਆਂ ਨਾ 100-200 ਸਾਲ ਦੀਆਂ ਜਨਰੇਸ਼ਨ ਮੱਝਾਂ ਚੱਲਦੀਆਂ ਨੇ, ਠੀਕ ਹੈ। ਉੱਥੋਂ ਤੁਸੀਂ ਅਗਰ ਕੱਟਾ ਲਓ ਦੇ ਨਾ, ਉਹ ਨਾਨੀ, ਦਾਦੀ, ਦਾਦਾ ਸਭ ਕੁਝ ਉਹਨਾਂ ਕੋਲ ਉੱਥੇ ਹੀ ਹੁੰਦਾ, ਠੀਕ ਹੈ। ਮਿਲਕ ਰੈਕੋਰਡ ਤੁਹਾਨੂੰ ਪਤਾ ਚੱਲ ਜਾਂਦਾ,
ਇਹ ਹੋ ਗਏ, ਇਹ ਨੇ ਤੁਹਾਡੇ ਟੋਪ ਬਰੀਡਰ। ਹਾਂ, ਇੱਕ ਚੀਜ਼ ਦਾ ਖਿਆਲ ਰੱਖਣਾ ਚਾਹੀਦਾ, ਜਿਹੜੇ ਮੈਨੂੰ ਸਹੀਦ ਹੁਤਿਆਨਾ ਸਾਹਿਬ ਨੇ ਦੱਸਿਆ ਸੀ ਕਿ ਅਗਰ ਬੇਸ਼ੱਕ 20 ਕਿਲੋ ਵਾਲੀ ਮੱਝ ਹੈ ਨਾ, ਤਾਂ ਅਗਰ ਉਹਨੂੰ ਸਾੜੂ ਪੈ ਗਿਆ ਨਾ, ਉਹਦਾ ਕੱਟਾ ਨਾ ਲਓ। ਠੀਕ ਹੈ, ਇਹ ਪ੍ਰੂਵ ਹੋਇਆ ਨੀਲੀ 'ਚ, ਇਸ ਤਰ੍ਹਾਂ ਦੀ ਇੱਕ ਮੱਝ ਸੀ ਅਤੇ ਉਹਦਾ ਕੱਟਾ ਉਹਨਾਂ ਕਾਰਨੀਆਂ ਰੱਖ ਲਿਆ। ਠੀਕ ਹੈ, ਉਹ ਬੁੱਲ ਬਣਿਆ, ਉਹਨੇ ਕ੍ਰੋਸ ਕੀਤੀਆਂ ਮੱਝਾਂ, ਅਤੇ ਉਹ ਚਾਰ ਚੋਟੀਆਂ ਨੂੰ, ਜਿਹੜੀਆਂ ਉਹਦੀਆਂ ਚੋਟੀਆਂ ਸਨ ਨਾ, ਉਹਨਾਂ ਨੂੰ ਸਾੜੂ ਪੈ ਗਿਆ ਸੀ ਫਿਰ। ਠੀਕ ਹੈ, ਇਹ ਦੋ ਚੀਜ਼ਾਂ ਜਿਹੜੀਆਂ ਨੇ ਤੁਹਾਨੂੰ ਫਿਰ ਖਿਆਲ ਰੱਖਣਾ ਪੈਂਦਾ। ਠੀਕ ਹੈ, ਅਤੇ ਬਾਕੀ ਇਹ ਨੀਲੀ ਏਰੀਏ 'ਚ ਇਹ ਜਿਹੜੇ ਬੜੇ ਬਰੀਡਰ ਇਹਨਾਂ ਕੋਲ ਆਪਣੀਆਂ ਮੱਝਾਂ ਸਾਰੀਆਂ ਘਰ ਹੀ ਹੁੰਦੀਆਂ ਨੇ, ਇਹ ਵੇਚਦੇ ਕੋਲ ਨਹੀਂ, ਸੋ ਉਹ ਤੁਹਾਨੂੰ ਸਾਰੀ ਹਿਸਟਰੀ ਮਿਲ ਜਾਂਦੀ ਹੈ। ਬਲਕਿ ਉਹਦੀ ਮਾਂ ਦਾ ਦੁੱਧ ਮਿਲਕ ਰੈਕੋਰਡ ਚੈੱਕ ਕਰਨਾ ਚਾਹੀਦਾ, ਉਹਦਾ ਦੁੱਧ ਕਿਤਨਾ ਅਰਸਾ ਉਹ ਦਿੰਦੀ ਹੈ। ਠੀਕ ਹੈ, ਡਰਾਈ ਦਾ ਪੀਰੀਅਡ ਕਿੰਨਾ ਹੈ, ਇਸ ਤਰ੍ਹਾਂ ਦੀ ਚੀਜ਼ਾਂ। ਬਲਕਿ ਇਹਨਾਂ ਨੀਲੀਆਂ ਕੋਲ ਤਾਂ ਉਸ ਕੱਟੇ ਦੀ ਨਾਨੀ ਵੀ ਉੱਥੇ ਹੋਣੀ ਹੈ। ਠੀਕ ਹੈ ਨਾ, ਇਤਨਾ ਉਹਨਾਂ ਇਤਨਾ ਸ਼ੌਂਕ ਹੈ ਉਹਨਾਂ ਨੂੰ ਮੱਝਾਂ ਦਾ। ਠੀਕ ਹੈ, ਨਾਨੀ ਦਾਦੀ ਸਭ ਉਹਨਾਂ ਕੋਲ ਹੁੰਦਾ ਹੈ। ਸੋ ਇਹ ਬੁੱਲ ਸਿਲੈਕਸ਼ਨ ਜਿਹੜਾ ਨਾ, ਤੁਹਾਨੂੰ ਕੋਸ਼ਿਸ਼ ਕਰੋ ਕਿ ਪਿਓਰ ਨੀਲੀ ਜਾਂ ਤਕਰੀਬਨ 80% ਨੀਲੀ ਤੁਹਾਨੂੰ ਮਿਲ ਜਾਏ, ਅਤੇ ਫਿਰ ਤੁਹਾਡਾ ਪਰਫੈਕਟ ਕ੍ਰੋਸ ਹੁੰਦਾ। ਅੱਛੀ ਨੀਲੀ ਦਾ ਵੀ ਮੱਝ ਹੋਵੇ ਅਤੇ ਪਿਓਰ ਨੀਲੀ ਜਿਹੜਾ ਨਾ ਬੁੱਲ, ਅਤੇ ਪਰਫੈਕਟ ਤੁਹਾਡੀਆਂ ਫਿਰ ਚੋਟੀਆਂ ਬਣਨਗੀਆਂ। ਅਤੇ ਸਭ ਇਹ ਵੀ ਦੱਸੋ ਤੁਸੀਂ ਆਪਣੇ ਸੁਣਨ ਵਾਲਿਆਂ ਨੂੰ ਅਤੇ ਸਾਰਿਆਂ ਮੈਂਬਰਾਂ ਨੂੰ ਕਿ ਅਗਰ ਅਸੀਂ ਚੰਗੀ ਨਸਲ ਦਾ ਸੰਡਾ ਜਾਂ ਝੋਟਾ ਲੈਣਾ ਹੋਵੇ ਜਾਂ ਕੱਟਾ ਲੈਣਾ ਹੋਵੇ, ਠੀਕ ਹੈ, ਆਪਣੀ ਬਰੀਡ ਕਰਨ ਵਾਸਤੇ, ਤਾਂ ਉਹ ਕਿਤਨਾ ਆਸਾਨੀ ਨਾਲ ਮਿਲ ਸਕਦਾ, ਤਾਂ ਉਹਦੇ ਵਾਸਤੇ ਤੁਹਾਨੂੰ ਕੀ ਐਫਰਟ ਕਰਨੀ ਪਵੇਗੀ, ਤਾਂ ਉਹਦਾ ਰੇਟ ਕੀ ਹੋਵੇ, ਦਾ ਫੋਰ ਐਗਜ਼ਾਮਪਲ ਵਾ ਕਿਤਨੇ ਦਾ ਮਿਲ ਸਕਦਾ, ਥੋੜ੍ਹਾ ਜਿਹਾ ਬੰਦਿਆਂ ਨੂੰ ਗਾਈਡ ਕਰੋ ਨਾ, ਕਿ ਸਾਡੇ ਬੰਦੇ ਜਿਹੜੇ ਨੇ ਉਹ ਮੰਮਨ ਨੇ ਹੀ ਆਦੇ ਨੇ ਬਾਈ, ਬਸ ਝੋਟਾ ਹੋਵੇ ਜਾਂ ਮੰਡੀ 'ਤੇ ਲੈ ਲਓ, ਤੁਸੀਂ ਸੋਹਣਾ ਤੱਕੋ ਕੁੰਡਾ ਤੱਕੋ ਲਿਆ ਕੇ ਮਜ਼ਾ ਆਪਣੀਆਂ ਬਰੀਡ ਕਰ ਲਓ। ਇਹਦੇ ਬਾਰੇ ਥੋੜ੍ਹੀ ਜਿਹੀ ਗਾਈਡ ਕਰੋ ਕਿ ਝੋਟਾ ਲੈਣ ਵਾਸਤੇ ਤੁਹਾਨੂੰ ਕਿਹੜੀ ਕਿਹੜੀ ਚੀਜ਼ ਚੈੱਕ ਕਰਨੀ ਹੈ, ਕਿੱਥੋਂ ਲੱਭੇਗਾ ਤੁਹਾਨੂੰ, ਉਹਦੀ ਵੈਸੇ ਪ੍ਰਾਈਸ ਕੀ ਹੋਵੇ ਜੀ ਚੰਗੇ ਝੋਟੇ ਦੀ ਵੈਸੇ ਐਵਰੇਜ? ਨਹੀਂ, ਝੋਟਾ ਦੇਖੋ, ਪਹਿਲੀ ਤਾਂ ਗੱਲ ਹੈ, ਤੁਸੀਂ ਮੰਡੀ 'ਤੇ ਝੋਟਾ ਲਿਆਉਂਦੇ, ਤੁਹਾਨੂੰ ਤਾਂ ਜੈਨੈਟਿਕਸ ਦਾ ਹੀ ਨਹੀਂ ਪਤਾ ਹੈ। ਠੀਕ ਹੈ, ਉਹ ਤੁਸੀਂ ਝੋਟਾ ਲਿਆਉਂਦੇ ਹੋ, ਕੀ ਪਤਾ ਉਹ ਪੂਰਾ ਜਿਹੜਾ ਪੂਰੇ ਗ੍ਰਾਂ ਦਾ ਮਾਲ ਹੀ ਖਰਾਬ ਕਰ ਸਕੇ, ਫਿਊਚਰ 5 ਸਾਲ ਬਾਅਦ ਸਾਰਾ ਜ਼ਾਇਆ ਹੀ ਹੋ ਜਾਏ। ਠੀਕ ਹੈ ਨਾ, ਝੋਟਾ ਤਾਂ ਹਮੇਸ਼ਾ ਨਸਲੀ ਲੈਣਾ ਚਾਹੀਦਾ ਨਾ। ਅਤੇ ਹੁਣ ਨੀਲੀ ਵਿੱਚ ਅਸੀਂ ਬਲੋਚਾਂ ਦੇ ਘਰ ਗਏ ਸਾਂ, ਉਹਨਾਂ ਕੋਲ ਨਿੱਕੇ ਨਿੱਕੇ ਕੱਟੀ ਹੈ, ਦੋ ਤਿੰਨ ਮਹੀਨਿਆਂ ਦੇ, ਉਹ ਮੈਨੂੰ ਤਾਂ ਆਖਣ ਸਾਨੂੰ ਤਾਂ ਪਿਛਲੇ ਹਫ਼ਤੇ ਆਏ ਸਨ ਅਤੇ ਲੱਖ ਲੱਖ ਰੁਪਈਆ ਦਿੰਦੇ, ਅਸੀਂ ਨਹੀਂ ਦਿੱਤੇ ਹਨ। ਉਹ ਇਸ਼ਾਰਾ ਕਰਨ ਲੱਗੇ ਸਨ ਕਿ ਠੀਕ ਹੈ, ਅਸੀਂ ਲੱਖ ਦਾ ਦੇ ਦਿਆਂਗੇ। ਠੀਕ ਹੈ, ਅਗਲੇ ਦਿਨ ਇੱਕ ਦੋਸਤ ਦੱਸਣ ਲੱਗਿਆ ਸੀ ਵੀ 40,000 ਦਾ ਕੱਟਾ ਉਹਨਾਂ ਲਿਆ ਇੱਕ ਦਿਨ ਦਾ, ਉਹ ਮੁੱਲ ਤਾਂ ਆਪਣੀ ਮਰਜ਼ੀ ਦਾ ਪਾਉਂਦੇ ਨਾ। ਠੀਕ ਹੈ, ਅਤੇ ਅੱਗੋਂ ਤੁਹਾਡੀ ਆਪਣੀ ਮਰਜ਼ੀ ਹੈ। ਝੋਟੇ 1.5 ਸਾਲ ਪਹਿਲਾਂ ਮੈਂ ਗਿਆ ਸੀ ਅਤੇ ਕੋਈ 30,000 ਦਾ ਝੋਟਾ ਸੀ ਕੱਟਾ ਜਿਹਾ ਉਹਨਾਂ ਕੋਲ, 80,000 ਤੱਕ ਅਸੀਂ ਆਫਰ ਕੀਤਾ, ਉਹਨਾਂ ਨਹੀਂ ਦਿੱਤਾ ਆ। ਅਤੇ ਇਹ ਨੀਲੀ ਦੇ ਬੁੱਲ ਫਿਰ 4-4 ਲੱਖ ਦੇ ਵੀ ਹੈ ਨੇ, 4.5 ਲੱਖ ਦੇ ਵੀ ਹੈ ਨੇ, 2 ਲੱਖ ਦਾ ਵੀ ਹੈ। ਇਹ ਤਾਂ ਫਿਰ ਤੁਸੀਂ, ਮੈਂ ਆਈਡੀਆ ਦੇਣਾ, ਤੁਸੀਂ 2-4 ਵਾਰੀ ਨੀਲੀ ਏਰੀਆ ਜਾਓ, ਫਿਰੋ ਟੁਰੋ, ਥੋੜ੍ਹਾ ਝਾਕਾ ਖੋਲ੍ਹੇ, ਬਰੀਡਰਾਂ ਨੂੰ ਮਿਲੋ ਜਾ ਕੇ, ਅਤੇ ਇਸ ਤਰ੍ਹਾਂ ਤੁਹਾਡੀ ਥੋੜ੍ਹੀ ਜਿਹੀ ਵਕਫੀਤ ਬਣੇ, ਫਿਰ ਤੁਸੀਂ ਲੈ ਲਓ। ਜ਼ਾਹਿਰ ਕੀਮਤ ਦੇਣੀ ਜੇ ਨਾ, ਅੱਛੀ ਚੀਜ਼ ਦੀ ਪ੍ਰਾਈਸ ਤਾਂ ਹੁੰਦੀ ਹੈ। ਚੋਈ ਸਾਹਿਬ, ਇਹ ਵੀ ਦੱਸੋ ਤੁਸੀਂ ਆਪਣੇ ਜਿਹੜੇ ਸੁਣਨ ਵਾਲੇ ਨੇ, ਕੁਝ ਸਾਡੇ ਬੰਦੇ ਨੇ, ਭਰਾ ਜਿਹੜੇ ਨੇ, ਠੀਕ ਹੈ, ਨਵੇਂ ਨਵੇਂ ਡੇਅਰੀ ਦਾ ਕੰਮ ਸਟਾਰਟ ਕਰ ਰਹੇ ਨੇ, ਉਹਨਾਂ ਨੂੰ ਇਹ ਕੋਈ ਨਹੀਂ ਪਤਾ ਹੁੰਦਾ ਵੀ ਇਹ ਨੀਲੀ ਰਾਵੀ ਜਿਹੜੀ ਭੈਂਸ ਹੈ ਇਹ ਕਿਹੜੀ ਜਗ੍ਹਾ 'ਚ ਮਿਲਦੀ ਹੈ, ਇਹਨਾਂ ਦੇ ਵੈਸੇ ਮੁਮਨ ਇਲਾਕੇ ਕਿਹੜੇ ਕਿਹੜੇ ਨੇ, ਥੋੜ੍ਹਾ ਜਿਹਾ ਇਸ ਬਾਰੇ 'ਚ ਗਾਈਡ ਕਰੋ। ਜਿਹੜੇ ਵੱਡੇ ਬਰੀਡਰ ਨੇ, ਐਕਸਪਰਟ ਨੇ ਨਾ, ਉਹ ਨੀਲੀ ਨੂੰ ਐਜ਼ ਅ ਡੇਅਰੀ ਬਫਲੋ ਗਿਣਦੇ ਨੇ। ਠੀਕ ਹੈ, ਬਈ ਇਹ ਡੇਅਰੀ ਵਾਲੀ ਮੱਝ ਹੈ। ਠੀਕ ਹੈ ਨਾ, ਸੋ ਉਹ ਤੁਸੀਂ ਜਿਹੜਾ ਉਹ ਜਿਹੜਾ ਸਾਰਾ ਨੀਲੀ ਬਾਰ ਹੈ ਨਾ, ਨੀਲੀ ਬੈਲਟ, ਉੱਥੋਂ ਤੁਹਾਨੂੰ ਦਰਿਆ 'ਤੇ ਅੱਗੇ ਪਿੱਛੇ ਸਾਰੀ ਇਹ ਨੀਲੀ ਨਸਲੀ ਮਿਲਦੀ ਹੈ। ਬੁਰੇ ਵਾਲਾ, ਗਾਰਿਕ ਵਾਲਾ, ਪਾਕ ਪੱਤਣ, ਚਿਸ਼ਤੀਆਂ, ਲੁੱਡਨ, ਇਹ ਸਾਰਾ ਜੋ ਏਰੀਆ ਨਾ, ਇੱਥੋਂ ਤੁਹਾਨੂੰ ਇਹ ਮੱਝਾਂ ਮਿਲਣਗੀਆਂ। ਠੀਕ ਹੈ, ਇਹਨਾਂ ਦੀ ਇਹ ਹੈ ਕਿ ਬਿਕੋਜ਼ ਇਹ ਲੌਂਗ ਟਰਮ ਦੁੱਧ ਦਿੰਦੀਆਂ ਨੇ, ਇੱਕ ਸੂਏ 'ਤੇ ਦੂਸਰੇ ਸੂਏ ਤੱਕ ਜਿਹੜਾ ਨਾ, ਇਹ ਤੁਹਾਨੂੰ ਦੁੱਧ ਜ਼ਿਆਦਾ ਦੇਣਗੀਆਂ। ਠੀਕ ਹੈ, ਲੰਮਾ ਟਾਈਮ ਇਹਦਾ ਡਰਾਈ ਪੀਰੀਅਡ ਥੋੜ੍ਹਾ ਹੁੰਦਾ ਹੈ, ਇਸ ਵਾਸਤੇ ਇਹ ਬੰਦੇ ਇਹ ਮੱਝ ਲੈਂਦੇ ਨੇ। ਇਹਦਾ ਮਤਲਬ ਹੈ ਜੋ ਸਭ ਤੁਹਾਡਾ ਕਿ ਜਿਹੜੀ ਨੀਲੀ ਦੀ ਮੱਝ ਹੈ ਉਹ ਤਕਰੀਬਨ ਪ੍ਰੈਗਨੈਂਟ ਹੋਣ ਤੋਂ ਬਾਅਦ 7 ਜਾਂ 6-7 ਮਹੀਨੇ ਲਗਾਤਾਰ ਦੁੱਧ ਦੇਦੀ। ਠੀਕ ਹੈ, ਚਾਹੇ ਥੋੜ੍ਹਾ ਦੇਦ, ਪਰ ਰਾਵੀ ਦੀ ਜਿਹੜੀ ਹੈ ਉਹ ਸਟਾਰਟ ਵਿੱਚ ਜ਼ਿਆਦਾ ਦੁੱਧ ਦੇਦੀ, 16-18 ਤੱਕ ਦੇਦੀ, ਪਰ ਉਹਦਾ ਐਂਡ ਪੀਰੀਅਡ ਜਿਹੜਾ ਉਹ ਡ੍ਰੌਪ ਹੋ ਜਾਏ, ਜਦੋਂ ਕ੍ਰੋਸ ਹੋ ਗਈ ਫਿਰ ਡ੍ਰੌਪ ਕਰ ਜਾਏਗੀ। ਤੇ ਉਹਦੇ ਹਿਸਾਬ ਤੇ ਫਿਰ ਐਵਰੇਜ, ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਐਵਰੇਜ ਮਿਲਕ ਜਿਹੜਾ ਪਰ ਲੋਕੇਸ਼ਨ ਦਾ ਪਰ ਸੂਏ ਦਾ ਉਹ ਨੀਲੀ ਦਾ ਜਿਹੜਾ ਰਾਵੀ ਵਾਲੀ ਨਾਲੋਂ ਜ਼ਿਆਦਾ ਵਾ। ਹਾਂ, ਮਗਰ ਅਗਰ ਤੁਸੀਂ ਫਿਊਚਰ 'ਚ ਇਹਨੂੰ ਬਣਾਉਣਾ ਚਾਹੁੰਦੇ ਹੋ ਨਾ, ਔਰ ਠੀਕ ਹੈ ਨਾ, ਅਤੇ ਫਿਰ ਤੁਸੀਂ ਇਹਨੂੰ ਆਖੀਦਾ ਅੱਛੀ ਨੀਲੀ ਰਾਵੀ ਮੱਝ ਲਓ ਨਾ। ਠੀਕ ਹੈ, ਫਰਜ਼ ਕਰੋ 18 ਕਿਲੋ ਵਾਲੀ ਤੁਸੀਂ ਮੱਝ ਲੈ ਲੈਂਦੇ ਹੋ, ਸਹੀ ਹੈ,
ਹੁਣ ਨੀਲੀ ਨੀਲੀ ਮੱਝ 18 ਕਿਲੋ ਦੁੱਧ ਇਹਨੀ ਨਾ ਦੇਣਾ ਹੈ, ਅਤੇ ਉਹ ਜਦੋਂ ਤੁਸੀਂ ਨੀਲੀ ਬੁੱਲ ਨਾਲ ਕ੍ਰੋਸ ਕਰੋਗੇ ਨਾ, ਅਗਰ ਉਹਦੇ ਮਦਰ ਦੇ ਜਨੈਟਿਕਸ ਆ ਜਾਣ ਨਾ 18 ਕਿਲੋ ਵਾਲੇ, ਅਤੇ ਬੁੱਲ ਦੇ ਜਨੈਟਿਕਸ ਆ ਜਾਣ ਲੰਮੇ ਅਰਸੇ ਵਾਲੇ, ਠੀਕ ਹੈ, ਤਾਂ ਉਹ ਤੁਹਾਡੀ 18 ਕਿਲੋ ਵਾਲੀ ਮੱਝ ਵੀ ਬਣ ਜਾਏਗੀ ਜਿਹੜੀ ਫਿਊਚਰ 'ਚ ਹੋਵੇਗੀ ਕੱਟੀ, ਠੀਕ ਹੈ ਨਾ, ਅਤੇ ਉਹ ਲੌਂਗ ਪੀਰੀਅਡ ਵੀ ਦੁੱਧ ਦੇਗੀ, ਠੀਕ ਹੈ। ਇਸ ਤਰ੍ਹਾਂ ਤੁਸੀਂ ਇਹਨੂੰ ਆਪਣੀ ਜਿਹੜੀ ਨੈਕਸਟ ਜਨਰੇਸ਼ਨ ਹੈ ਇਹਨੂੰ ਨਸਲ ਨੂੰ ਵਧਾਉਣਾ ਹੈ ਨਾ, ਬਿਹਤਰ ਕਰਨਾ, ਠੀਕ ਹੈ। ਇਹ ਕ੍ਰੋਸ, ਇਹ ਪਰਫੈਕਟ ਕ੍ਰੋਸ ਹੈ, ਅਗਰ ਇਹ ਕੋਈ ਬੰਦਾ ਗੱਲ ਸਮਝ ਸਕੇ ਤੇ, ਠੀਕ ਹੈ। ਅਤੇ ਸਾਹਿਬ ਤੁਸੀਂ ਇਹ ਵੀ ਦੱਸੋ ਆਪਣੇ ਸੁਣਨ ਵਾਲਿਆਂ ਭਾਈਆਂ ਨੂੰ ਕਿ ਤੁਸੀਂ ਪਾਕਿਸਤਾਨ ਜਾਂਦੇ ਹੋ ਤਕਰੀਬਨ ਸਾਲ 'ਚ ਇੱਕ ਦੋ ਚੱਕਰ ਲਗਾਉਂਦੇ ਹੋ, ਠੀਕ ਹੈ। ਹਾਂਜੀ, ਅਤੇ ਤੁਹਾਡਾ ਕਿਹੜੇ ਕਿਹੜੇ ਬਰੀਡਰਾਂ ਨਾਲ ਮੁਲਾਕਾਤ ਹੋਈ ਆ, ਤੁਹਾਡੀ ਕਿਹੜੇ ਤੁਹਾਡੇ ਤਜਰਬਾਤ ਨੇ ਉਹਨਾਂ ਦੇ, ਉਹਦਾ ਸ਼ੇਅਰ ਕਰੋ ਅਨੁਸਾਰ ਜਿਹੜੇ ਮੇਨ ਬਰੀਡਰ ਨੇ ਪਾਕਿਸਤਾਨ ਵਿੱਚ ਇਸ ਵਕਤ, ਠੀਕ ਹੈ। ਮੈਂ ਮਾਸ਼ਾਅੱਲਾ ਇੱਥੇ ਪਹਿਲਾਂ ਲਾਹੌਰ ਆਪਣੇ ਫਰਕ ਭੱਟੀ ਸਾਹਿਬ ਨੇ, ਠੀਕ ਹੈ, ਗਾਲੋ ਭਾਈ ਨੇ, ਚੌਧਰੀ ਆਸ਼ਿਕ ਗੁੱਜਰ ਨੇ, ਇਹ ਆਪਣੇ ਦੋਸਤ ਨੇ, ਇਹਨਾਂ ਨੂੰ ਮਿਲਦੇ ਹਾਂ ਰਵੀ ਦੇ, ਫਿਰ ਬਾਕੀ ਇੱਕ ਦੋ ਗੁੱਜਰ ਫੈਮਲੀਆਂ ਨੇ ਲਾਹੌਰ, ਬੜੇ ਬੜੇ ਉਹਨਾਂ ਮੱਝਾਂ ਰੱਖੀਆਂ ਨੇ ਨੀਲੀ ਦੀਆਂ, ਉੱਥੇ ਗਏ ਹਾਂ ਨੀਲੀ ਏਰੀਏ 'ਚ, ਸ਼ਹੀਦ ਹੁਤਿਆਨਾ ਸਾਹਿਬ ਪਰ ਅਸੀਂ ਜਾ ਕੇ ਠਹਿਰਨੀ ਉਹਨਾਂ ਪਾਈਆਂ, ਠੀਕ ਹੈ। ਰੱਥਾਂ ਦੇ ਡੇਰੇ 'ਤੇ ਗਏ ਹਾਂ ਅਸੀਂ, ਬਲੋਚਾਂ ਦੇ ਗਏ ਹਾਂ, ਇਹ ਬਲੋਚ 'ਤੇ ਬੜਾ ਵੱਡਾ ਨਾਂ ਹੈ ਅੱਜ ਕੱਲ੍ਹ। ਇਹਨਾਂ ਦੀ ਪਹਿਲਾਂ ਇੱਕ ਸਫਦਰ ਸ਼ਾਹ ਹੁੰਦਾ ਸੀ ਨੀਲੀ, ਹੀ ਵਾਜ਼ ਕਿੰਗ ਆਫ ਨੀਲੀ ਸੀ ਉਹ, ਠੀਕ ਹੈ ਨਾ। ਉਹ ਤਾਂ ਫੋਤ ਹੋ ਗਏ ਨੇ, ਕੋਈ 10-12 ਸਾਲ ਹੋ ਗਏ ਨੇ, ਮਗਰ ਮੈਂ ਲਾਸਟ ਟਾਈਮ ਉਹਨਾਂ ਡੇਰੇ ਗਿਆ ਸਾਂ, ਮੈਂ ਡੇਰਾ ਤਾਂ ਉਹਨਾਂ ਤੱਕ ਆ ਵੀ ਹੈ ਨਾ, ਹੁਣ ਤਾਂ ਕੋਈ 10-12 ਮੱਝਾਂ ਆਏ ਨੇ ਉਹਨਾਂ ਕੋਲ, ਉਹ ਕੁਛ ਨਹੀਂ ਰਹਿ ਗਿਆ, ਉਹ ਕਿੰਗ ਆਫ ਨੀਲੀ ਸਨ, ਠੀਕ ਹੈ। ਅਤੇ ਬਾਕੀ ਅਗਰ ਤੁਸੀਂ ਰਾਵੀ ਸਾਈਡ ਚਲੇ ਜਾਓ, ਫੈਸਲਾਬਾਦ ਬੜੇ ਬੜੇ ਬਰੀਡਰ ਨੇ, ਹੁਣ ਸ਼ਫੀਕ ਸ਼ਾਹ ਸਾਹਿਬ ਨੇ, ਇੱਕ ਰਫੀਕ ਗੁੱਜਰ ਨੇ, ਉਹਨਾਂ ਦਾ ਤਾਂ ਡੇਰਾ ਗੁਜਰਾਂ ਦਾ ਇੰਟਰਨੈਟ 'ਤੇ ਵੀ ਹੈ, ਸੋ ਇਸ ਤਰ੍ਹਾਂ ਕਰਕੇ ਇਹ ਬਹੁਤ ਹਾਈ ਲੈਵਲ ਦੇ ਬਰੀਡਰ ਨੇ। ਮਾਸ਼ਾਅੱਲਾ ਡੀ ਐੱਸ ਪੀ ਫਰੂਕ ਹੋਂਦਲ ਨੇ, ਇਹ ਉਹਨਾਂ ਕੋਲ ਬਹੁਤ ਜ਼ਿਆਦਾ ਮੱਝਾਂ ਨੇ, ਡੋਗਰ ਨੇ ਮੁਲਤਾਨ ਵਾਲੇ, ਬਲਕਿ ਪਿਛਲੇ ਸਾਲ ਡੋਗਰ ਜਿਹੜੇ ਨੇ ਉਹਨਾਂ ਰਫੀਕ ਫਰੂਕ ਹੋਂਦਲ ਸਾਹਿਬ ਕੋਲ 5 ਮੱਝਾਂ ਲਈਆਂ ਨੇ 7-7 ਲੱਖ ਦੀਆਂ, ਠੀਕ ਹੈ ਨਾ, ਉਹ ਇਸ ਲੈਵਲ ਦੇ ਨੇ। ਹਾਂਜੀ, ਚੋਈ ਸਾਹਿਬ ਤੁਸੀਂ ਇਹ ਵੀ ਦੱਸੋ ਕਿ ਜਨਾਬ ਤੁਸੀਂ ਅੱਜ ਸ਼ਹੀਦ ਹੁਤਿਆਨਾ ਸਾਹਿਬ ਨੂੰ ਜਿਹੜੇ ਪਾਕਿਸਤਾਨ ਵਿੱਚ ਇੱਕ ਵਕਤ ਮੰਨੇ ਜਿਹੜੇ ਨੇ ਮੱਝਾਂ ਦੇ ਬਰੀਡਰ ਨੇ, ਠੀਕ ਹੈ। ਹਾਂਜੀ, ਤੇ ਉਹਨਾਂ ਦੇ ਤਜਰਬਾਤ ਦੱਸੋ, ਉਹਨਾਂ ਨੇ ਕੋਈ ਤੁਹਾਡੇ ਨਾਲ ਮਾਲੂਮਾਤ ਸ਼ੇਅਰ ਕੀਤੀ ਹੈ, ਤੇ ਉਹਨਾਂ ਦੀਆਂ ਜਿਹੜਾ ਤੁਸੀਂ ਮੱਝਾਂ ਜਾ ਕੇ ਤੱਕੀਆਂ ਨੇ ਤੇ ਕੀ ਮਹਿਸੂਸ ਕੀਤਾ, ਕਿਹੋ ਜਿਹੀਆਂ ਮੱਝਾਂ ਨੇ ਉਹਨਾਂ ਦੀਆਂ? ਨੀਲੀ ਮੱਝਾਂ ਉਹਨਾਂ ਦੀਆਂ ਮਾਸ਼ਾਅੱਲਾ ਖੂਬਸੂਰਤ ਨੇ, ਉਹਨਾਂ ਦਾ ਬਲੱਡ ਟੈਸਟ ਕਰਾਏ ਨੇ, ਪਿਓਰ ਨੀਲੀ ਨੇ ਉਹਨਾਂ ਦੀਆਂ, ਠੀਕ ਹੈ ਨਾ। ਇਹਨਾਂ ਦੀਆਂ ਪੁਰਾਣੀਆਂ ਚੱਲ ਰਹੀਆਂ ਨੇ, ਬਲਕਿ ਉਹਨਾਂ ਦੇ ਨਾਨਾ ਜਾਨ ਨੇ ਬਫਲੋ ਦਾ ਕੰਪਟੀਸ਼ਨ ਵੀ ਜਿੱਤੇ ਸਨ ਦਿੱਲੀ ਜਾ ਕੇ ਨਾ, 1942 'ਚ ਮੈਨੂੰ ਸ਼ੱਕ ਹੈ, ਉਹਨਾਂ ਦੀ ਖੂਬਸੂਰਤੀ 'ਚ ਮੱਝ ਆਈ ਸੀ। ਅਤੇ ਇਸ ਤਰ੍ਹਾਂ ਕਰਕੇ ਅਤੇ ਇਹ ਸਾਰਾ ਸਕੂਲ ਆਫ ਥੋਟ, ਅਸੀਂ ਫਿਰ ਜਿਹੜੇ ਦੋ ਦਿਨ ਉਹਨਾਂ ਕੋਲ ਠਹਿਰਨੇ ਆ ਨਾ, ਬਸ ਸਾਡਾ ਮੱਝਾਂ ਦੀ ਗੱਪ ਰਹਿੰਦੀ ਹੈ, ਅਤੇ ਉਹਨਾਂ ਕੋਲ ਸਿੱਖਦੇ ਰਹਿੰਦੇ ਹਾਂ ਅਸੀਂ, ਠੀਕ ਹੈ। ਜਿਸ ਤਰ੍ਹਾਂ ਜਿਹੜਾ ਬੁੱਲ ਹੈ ਸਪੈਸ਼ਲੀ, ਉਹਦੀ ਮਾਂ ਮਿਲਕ ਰੈਕ ਚੈੱਕ ਕਰੋ, ਉਹਦੀ ਨਾਨੀ ਦਾ ਚੈੱਕ ਕਰੋ, ਠੀਕ ਹੈ, ਕੋਈ ਭੈੜੇ ਜਨੈਟਿਕਸ ਨਾ ਹੋਣ ਉਹਦੇ ਬੁੱਲ ਵਾਲੀ ਸਾਈਡ 'ਤੇ ਜਾਂ ਮਾਂ ਵਾਲੀ ਸਾਈਡ 'ਤੇ, ਇਸ ਤਰ੍ਹਾਂ ਕਰਕੇ ਸਾੜੂ ਦੀ ਮਾਂ ਨੂੰ ਨਾ ਹੋਵੇ, ਠੀਕ ਹੈ ਨਾ, ਇਸ ਤਰ੍ਹਾਂ ਦੀ ਚੀਜ਼ਾਂ ਜਿਹੜੀਆਂ ਨਾ, ਇਹ ਅਸੀਂ ਫਿਰ ਬੜੀ ਗੱਪਸ਼ੱਪ ਲੱਗਦੀ ਹੈ, ਦੋ ਦਿਨ ਅਸੀਂ ਸਾਡਾ ਇਹੀ ਕੰਮ ਹੁੰਦਾ। ਅਤੇ ਇਹਨਾਂ ਕੋਲ ਮਾਸ਼ਾਅੱਲਾ ਇੱਕ ਬੁੱਲ ਸੀ ਘਰ ਦਾ, ਉਹਦਾ ਬਲਕਿ ਇੱਕ ਸਿੰਘ ਉੱਪਰ ਸੀ, ਇੱਕ ਨੀਚੇ, ਉਹਨਾਂ ਨੂੰ ਕੀ ਕਹਿੰਦੇ ਨੇ ਉਹ ਰਾਕ ਤਲਵਾਰ, ਹਾਂ, ਅਤੇ ਉਹ ਮਾਰਦਾ ਬੜਾ ਆ, ਇਹਨਾਂ ਵੇਚ ਦਿੱਤਾ। ਐਨੀ ਵੇ ਉਹ 5 ਸਾਲਾਂ ਬਾਅਦ ਇਹਨਾਂ ਦਾ ਘਰ ਫਿਰ ਆ ਗਿਆ, ਠੀਕ ਹੈ। ਇਹਨਾਂ ਕੋਈ ਹਫ਼ਤਾ ਡੇਢ ਰੱਖਿਆ, ਇਹਨਾਂ ਵੀ ਵੇਚ ਰਹੇ ਨੇ, ਆਖੇ ਮਾਰਦਾ ਸ਼ਾਇਦ ਬੁੱਚਰਾਂ ਨੂੰ ਦੇ ਦਿੱਤਾ। ਉਹ ਪਿੱਛੋਂ ਫੋਨ ਆ ਗਿਆ ਬਈ, ਜਿੰਨਾ ਪਹਿਲੇ ਘਰਾਂ ਖੜਿਆ ਸੀ ਨਾ 5 ਪਹਿਲੇ, ਬਈ ਸਾਡੀਆਂ ਤਾਂ ਝੋਟੀਆਂ ਹੁਣ ਸੂਪੀਆਂ ਤਾਂ 20 ਕਿਲੋ ਦੁੱਧ ਦੇਣ ਲੱਗੀਆਂ, ਝੋਟਾ ਕਿੱਧਰ ਗਿਆ ਉਹ? ਇਹਨਾਂ ਆਖਿਆ ਸੀ ਅਤੇ ਉਹ ਮਾਰਦਾ ਬੜਾ ਆ, ਇਹ ਬਸ ਦੇ ਦਿੱਤਾ, ਠੀਕ ਹੈ। ਇਸ ਤਰ੍ਹਾਂ ਕਰਕੇ ਉਹਨਾਂ ਕੋਲ ਮਾਸ਼ਾਅੱਲਾ ਅੱਛੀ ਬਰੀਡ ਹੈ, ਪੁਰਾਣੀ ਆਪਣੀ ਘਰ ਦੀ ਬਰੀਡ ਹੈ, ਪਿਓਰ, ਕੋਈ ਸ਼ੱਕ ਨਹੀਂ ਹੈ। ਹਾਂਜੀ, ਚੋ ਸਾਹਿਬ ਤੁਸੀਂ ਦੂਸਰਾ ਆਪਣੇ ਤੁਹਾਡੇ ਦੋਸਤ ਨੇ ਫਰਕ ਬਸ਼ੀਰ ਭੱਟੀ, ਉਹ ਵੀ ਜਿਹੜੇ ਨੇ ਪਾਕਿਸਤਾਨ ਦੇ ਟਾਪ ਬਰੀਡਰ ਨੇ, ਉਹਨਾਂ ਕੋਲ ਤੁਸੀਂ ਜਾਂਦੇ ਹੋ, ਉਹਨਾਂ ਦਾ ਤਜਰਬਾਤ, ਉਹਨਾਂ ਦੇ ਮਾਲ ਡੰਗਰ ਤੁਸੀਂ ਤੱਕਿਆ ਵਾ, ਤੇ ਕਿਹੜੀਆਂ ਜੀ ਉਹਨਾਂ ਕੋਲ ਮੱਝਾਂ ਨੇ, ਉਹਨਾਂ ਦੇ ਝੋਟੇ ਕੈਸੇ ਨੇ? ਝੋਟਾ ਉਹਨਾਂ ਲਈ ਹੈ ਇੱਕ, ਇਹ ਮੱਲਾ ਫੈਮਿਲੀ ਦੀ ਨਾ ਬਰੀਡ ਕੋਲੋਂ, ਹੁਣ ਤਾਂ ਬੋਦਲਾ ਫੈਮਿਲੀ ਜਿਹੜੀ ਉਹ ਉਹਨਾਂ ਕੋਲ ਹੈ, ਉਹਨਾਂ ਦੀ ਨਸਲ, ਉਹਨਾਂ ਦਾ ਰੱਤਾ ਝੋਟਾ ਉਹਨਾਂ ਲਈ ਹੈ, ਠੀਕ ਹੈ। ਅਤੇ ਫਰਕ ਭਾਈ ਜਿਹੜੇ ਨਾ, ਉਹ ਫਸਟ ਕਲਾਸ ਨੀਲੀ ਰਾਵੀ ਮੱਝਾਂ ਜਿਹੜੀਆਂ ਨਾ ਲੈ ਕੇ ਆਉਂਦੇ ਨੇ, ਠੀਕ ਹੈ। ਉਹ ਕਹਿੰਦੇ ਨੇ ਬਈ ਮੱਝ ਦਾ ਅੱਛਾ ਆਰਡਰ ਹੋਵੇ, ਪਹਿਲੇ ਤਾਂ ਆਰਡਰ ਦੀ ਗੱਲ ਹੈ ਨਾ, ਠੀਕ ਹੈ, ਇਸ ਤਰ੍ਹਾਂ ਹੀ ਹੈ ਨਾ, ਅਤੇ ਫਿਰ ਬਾਕੀ ਅਟੈਚਮੈਂਟਸ ਨਾਲ ਹੋਣੇ ਚਾਹੀਦੇ ਨੇ, ਠੀਕ ਹੈ।
ਤੇ ਉਹਨਾਂ ਦੀ ਮਾਸ਼ਾਅੱਲਾ ਸਿਲੈਕਸ਼ਨ ਬਹੁਤ ਅੱਛੀ ਹੈ, A1 ਉਹਨਾਂ ਦੀ ਸਿਲੈਕਸ਼ਨ ਹੈ, ਠੀਕ ਹੈ। ਅਤੇ ਉਹ ਇੱਕ ਬੰਦਾ ਜਿਹੜਾ ਕਹਿੰਦੇ ਨੇ ਕਿ ਮੈਂ ਪਿਓਰ ਬਫਲੋ ਹੀ ਰੱਖਣੀਆਂ ਨੇ ਮੇਰੇ ਯਾਰ, ਮੈਂ ਦੁੱਧ ਇੱਥੋਂ ਹੀ ਇਹਦਾ ਹੀ ਵੇਚਣਾ, ਇਹਨਾਂ ਨੂੰ ਬਰੀਡ ਕਰਨਾ ਅਤੇ ਪ੍ਰੋਫਿਟੇਬਲ ਬਿਜ਼ਨਸ ਬਣਾਉਣੀ ਹੈ, ਉਹ ਇਹਨਾਂ ਦਾ ਚੈਲੇਂਜ ਹੈ। ਅਤੇ ਮਾਸ਼ਾਅੱਲਾ ਨੌਲੇਜ ਬਹੁਤ ਜ਼ਿਆਦਾ ਹੈ। ਦੂਸਰੇ ਆਪਣੇ ਸਾਡੇ ਗੁੱਜਰ ਬਰਾਦਰੀ ਦੇ ਚੌਧਰੀ ਆਸ਼ਿਸ਼ ਗੁੱਜਰ ਸਾਹਿਬ ਨੇ, ਉਹਨਾਂ ਕੋਲ ਬੜੀ ਬੜੀ ਸੋਹਣੀ ਮੱਝ ਹੈ ਦੱਸਦੇ ਨੇ ਬਾਈ, ਤੇ ਬੜੇ ਟਾਪ ਦੇ ਬਰੀਡਰ ਨੇ, ਉਹਨਾਂ ਕੋਲ ਤੁਸੀਂ ਗਏ ਹੋ, ਵਿਜ਼ਿਟ ਕੀਤੀ ਹੈ, ਕਾਫੀ ਜਗ੍ਹਾ ਗਏ ਹੋ? ਹਾਂ ਬਿਲਕੁਲ, ਉਹਨਾਂ ਕੋਲ ਮਾਸ਼ਾਅੱਲਾ ਬਹੁਤ ਅੱਛੀਆਂ ਮੱਝਾਂ ਨੇ। ਉਹ ਪਹਿਲੇ ਤੇ ਨੀਲੀ ਰੱਖੀਆਂ ਜਾਂ ਉਹਨੂੰ ਨਾਲ ਨੀਲੀ ਕ੍ਰੋਸ ਲੈਣ ਲੱਗ ਪੈਂਦੇ ਨੇ ਵੱਡੀਆਂ ਮੱਝਾਂ, ਬਟ ਜ਼ਿਆਦਾ ਦੁੱਧ ਵਾਲੀਆਂ, ਠੀਕ ਹੈ ਨਾ, ਮੇ ਬੀ ਉਹ ਕੋਈ ਮੇਲੇ ਸ਼ੇਲੇ ਵਾਸਤੇ ਤਿਆਰ ਕਰ ਰਹੇ ਨੇ, ਅਤੇ ਉਹਨਾਂ ਦਾ ਥੋੜ੍ਹਾ ਜਿਹਾ ਸਕੂਲ ਆਫ ਥੋਟ ਚੇਂਜ ਹੋ ਗਿਆ। ਮਗਰ ਉਹ ਨੀਲੀ ਰਾਵੀ ਜਿਹੜੀ ਇਹਨਾਂ ਰੱਖਦੇ ਨੇ, ਟੋਪ ਕਲਾਸ ਦੀਆਂ ਮੱਝਾਂ ਚੋਇਸ ਆਫ ਲੈਂਦੇ ਨੇ ਜਾਂ। ਅਤੇ ਦੂਸਰਾ ਇੱਕ ਪਾਕਿਸਤਾਨ ਵਿੱਚ ਬਹੁਤ ਮਸ਼ਹੂਰ ਨੇ ਇਸ ਵਕਤ ਜਿਹੜੇ ਨੇ ਉਹ ਮਿਲਕ ਜਿਹੜੀਆਂ ਮੱਝਾਂ ਨੂੰ ਉਹਨਾਂ ਨੂੰ ਕੰਪਟੀਸ਼ਨ 'ਤੇ ਖੜਦੇ ਨੇ, ਠੀਕ ਹੈ। ਅਤੇ ਤਕਰੀਬਨ ਹਰ ਦਫ਼ਾ ਉਹਨਾਂ ਦੀ ਜਿਹੜੀ ਹੈ ਮੱਝ ਵਿੰਨੀ ਹੁੰਦੀ ਹੈ, ਦੂਸਰੇ ਨੰਬਰ 'ਤੇ ਆਉਂਦੀ ਹੈ, ਅਤੇ ਦੁੱਧ ਦੇ ਲਿਹਾਜ਼ 'ਤੇ ਬਹੁਤ ਟਾਪ 'ਤੇ ਜਾ ਰਹੀਆਂ ਨੇ। ਜਨਾਬ ਬੱਚੂ ਬਲੋਚ ਸਾਹਿਬ ਚੰਗਤੀ ਉਹਨਾਂ ਦਾ ਤਲੇ ਕਹਿੰਦੇ, ਉਹਨਾਂ ਨਾਲ ਤੁਹਾਡੀ ਮੁਲਾਕਾਤ ਸ਼ਾਇਦ ਹੋਈ ਹੈ, ਤੁਹਾਡੇ ਉਹ ਦੇ ਫਾਰਮ 'ਤੇ ਵੀ ਆਏ ਨੇ, ਵਿਜ਼ਿਟ ਕੀਤੀ ਨੇ, ਤਾਂ ਥੋੜ੍ਹਾ ਜਿਹਾ ਉਹਨਾਂ ਦੇ ਬਾਰੇ ਸ਼ੇਅਰ ਕਰੋ, ਉਹਨਾਂ ਨਾਲ ਤੁਹਾਡੀ ਕੈਸੀ ਗੱਲਬਾਤ ਹੋ ਰਹੀ ਹੈ ਅਤੇ ਕਿ ਉਹਨਾਂ ਨੇ ਤੁਹਾਨੂੰ ਕੋਈ ਟਿਪਸ ਦਿੱਤੀਆਂ ਨੇ? ਮੈਂ ਉਹਨਾਂ ਨੂੰ ਆਪਣੇ ਘਰ ਬੁਲਾਇਆ ਸੀ, ਇੱਕ ਮੈਂ ਝੋਟੀ ਲਈ ਅਤੇ ਉਹ ਕਾਫੀ ਅੱਛੀ ਝੋਟੀ, ਅਤੇ ਮੈਂ ਸੋਚਿਆ ਉਹਨਾਂ ਚਲੋ ਬੁਲਾ ਕੇ ਪੁੱਛਣਾ ਵੀ ਇਹਦਾ ਕੋਈ ਇੰਪਰੂਵਮੈਂਟ ਹੋ ਸਕਦੀ ਹੈ ਜਾਂ ਰੱਖਣ ਦੇ ਕਾਬਲ ਵੀ ਹੈ ਕਿ ਨਹੀਂ, ਅਤੇ ਉਹਨਾਂ ਨੂੰ ਬੜੀ ਪਸੰਦ ਆਈ। ਅਤੇ ਅੱਛੂ ਬਲੋਚਦਾਰੇ ਮੇਲੇ ਨੇ ਮੱਝਾਂ ਤਿਆਰ ਕਰਦੇ ਨੇ, ਠੀਕ ਹੈ, ਅਤੇ ਇਹਨਾਂ ਦਾ ਆਪਣਾ ਇੱਕ ਟੈਕਟ ਹੈ, ਇਸ ਤਰ੍ਹਾਂ ਉਹ ਜਿਸ ਤਰ੍ਹਾਂ ਬਰੀਡਿੰਗ ਵਗੈਰਾ ਉਹਨਾਂ ਦਾ ਹਿਸਾਬ ਹੈ। ਅਤੇ ਅੱਛੂ ਬਲੋਚ, ਹਾਂ ਇੱਕ ਉਹਨਾਂ ਮੈਨੂੰ ਗੱਲ ਦੱਸੀ, ਉਹਨਾਂ ਆਖਿਆ ਵੀ ਪੂਰਾ ਸਾਲ ਮੱਝ ਬੇਸ਼ੱਕ ਡਰਾਈ ਵੀ ਹੋ ਜਾਣਾ, ਤਾਂ ਇਹਨੂੰ 1 ਕਿਲੋ ਮੱਕੀ ਡੇਲੀ ਪਾਓ, ਠੀਕ ਹੈ ਨਾ, ਗ੍ਰਾਇੰਡ ਕਰਕੇ, ਅਤੇ ਉਹ ਅਸੀਂ ਪਾਈਆਂ ਆਉਣੀਆਂ ਬਸ ਜਾਂ। ਚੋਈ ਸਾਹਿਬ, ਜਿਹੜੀਆਂ ਤੁਸੀਂ ਮੱਝਾਂ ਆਪੂ ਰੱਖੀਆਂ ਨੇ, ਠੀਕ ਹੈ, ਉਹਨਾਂ ਦੇ ਬਾਰੇ ਵੀ ਥੋੜ੍ਹਾ ਦੱਸੋ ਨਾ ਕਿ ਤੁਹਾਨੂੰ ਕਿਸ ਤਰ੍ਹਾਂ ਸ਼ੌਕ ਪੈਦਾ ਹੋਇਆ ਆਪਣਾ ਜਿਹੜਾ ਬਾਈ, ਜ਼ਰਾ ਆਪਣੀ ਜ਼ਾਤੀ ਜ਼ਿੰਦਗੀ ਦੱਸੋ ਜਿਹੜਾ ਵਾ। ਇੱਕ ਬੰਦਾ ਬਾਈ UK ਦਾ ਰਹਿਣ ਵਾਲਾ ਵਾ, UK ਦਾ ਬੋਰਨ ਹੋਵੇ, ਠੀਕ ਹੈ, ਆਕਸਫੋਰਡ ਦਾ ਪੜ੍ਹਿਆ ਵਾ, ਅਤੇ ਹਾਈ ਲੈਵਲ ਦੀ ਜਾਬ ਹੋਵੇ, ਕੰਟੀਨਿਊ, ਉਹ ਮੱਝਾਂ ਮਗਰ ਕਿੱਧਰ ਧੱਕੇ ਖਾਂਦਾ ਬਾਈ, ਕੀ ਸ਼ੌਕ ਹੈ ਤੁਹਾਡਾ, ਦੱਸੋ ਜ਼ਰਾ। ਸ਼ੌਕ ਪਹਿਲਾਂ ਮੈਂ ਜਦੋਂ ਅਸੀਂ ਛੋਟੇ ਸਾਕ ਸੀ, ਪਾਕਿਸਤਾਨ ਚਲੇ ਗਏ ਸਾਂ ਇੱਕ ਵਾਰੀ, ਠੀਕ ਹੈ, ਸੋ ਉੱਥੇ ਮੈਂ ਕਲਾਸ 1, 2, 3, 4 ਤੱਕ ਕੀਤੀਆਂ ਹੀ ਆ, ਠੀਕ ਹੈ। ਉਹ ਫਿਰ ਥੋੜ੍ਹਾ ਜਿਹਾ ਜ਼ਾਹਿਰ ਹੈ ਪਿੰਡ ਰਹਿੰਦੇ ਸਾਂ, ਮੱਝਾਂ ਇੱਕ ਦੋ ਆਈਆਂ ਘਰ, ਇਸ ਤਰ੍ਹਾਂ ਕਰਕੇ ਮੇਰੇ ਨਾਨਾ ਜੀ ਉਹ ਕਾਫੀ ਉਹਨਾਂ ਕੋਲ ਮੱਝਾਂ, ਬੜੇ ਸ਼ੌਕੀਨ ਆਏ ਮੱਝਾਂ ਦੇ, ਬੜੀ ਬੜੀ ਮੱਝ ਰੱਖਦੇ, ਤੋ ਇਸੇ ਤਰ੍ਹਾਂ ਕਰਕੇ ਤੇ ਫਿਰ ਅਸੀਂ ਵਾਪਸ ਆ ਗਏ, ਅਤੇ ਕੋਈ ਬੰਦਾ ਆਵੇ ਮੈਂ ਪੁੱਛਦਾ ਰਹਿੰਦਾ ਮੱਝਾਂ ਦਾ ਉਹਨਾਂ ਕੋਲੋਂ, ਠੀਕ ਹੈ, ਬੰਦਿਆਂ ਕੋਲੋਂ ਕਿ ਅੱਜ ਕੱਲ੍ਹ ਮੱਝਾਂ ਦਾ ਰੇਟ ਕੇ ਜਾ ਰਿਹਾ, ਇਸ ਤਰ੍ਹਾਂ ਕਰਕੇ ਫਿਰ ਹੌਲੀ ਹੌਲੀ ਮੈਂ ਪਾਕਿਸਤਾਨ ਫਿਰ ਜਾਣਾ ਸ਼ੁਰੂ ਕਰ ਦਿੱਤਾ ਰੈਗੂਲਰ, ਠੀਕ ਹੈ। ਅਤੇ ਫਿਰ ਉਹ ਬਸ ਜ਼ਾਹਿਰ ਗੁਜਰ ਵੀ ਹਾਂ, ਸੋ ਇਹ ਸਾਡੇ ਬਲੱਡ ਲਾਈਨ ਵਿੱਚ ਹੁੰਦਾ। ਸਟਾਰਟ ਕਿਸ ਤਰ੍ਹਾਂ ਤੁਸੀਂ ਕੀਤਾ ਮੱਝਾਂ ਦੀ, ਕੋਈ ਉਹ ਦੱਸੋ ਨਾ ਆਪਣਾ ਕਿ ਸਟਾਰਟ? ਮੈਂ ਤੇ ਪਹਿਲਾਂ ਤੇ ਮੈਂ ਝੋਟੀਆਂ ਲਿਆਉਣ ਸ਼ੁਰੂ ਕੀਤੀਆਂ ਹੀ ਆ, ਠੀਕ ਹੈ। ਅਤੇ ਇਹ ਭਾਈ ਗੱਲ ਹਯਾਤ ਦੀ, ਮੈਂ ਗਾਈਡੈਂਸ ਲਈ ਇਹਨਾਂ ਨੇ ਮੁਨਸ਼ੀ ਭੇਜਿਆ ਸੀ ਫਸਟ ਟਾਈਮ ਨਾਲ, ਔਰ ਅਸੀਂ ਝੋਟੀਆਂ ਲਿਆਉਂਦੇ, ਮੈਂ ਕਾਫੀ ਸਾਲ ਪਹਿਲਾਂ ਲਿਆਉਂਦਾ ਰਿਹਾ ਝੋਟੀਆਂ, ਅਸੀਂ ਉਹ ਤਿਆਰ ਹੋਈਆਂ ਵੇਚ ਦਿੱਤੀਆਂ, ਠੀਕ ਹੈ। ਫਿਰ ਮੈਂ ਸੋਚਿਆ ਇਸ ਕੰਮ 'ਚ ਮਜ਼ਾ ਨਹੀਂ ਹੈ, ਫਿਰ ਇਹ ਮੱਝਾਂ ਲੈਣ ਲੱਗ ਪਏ, ਠੀਕ ਹੈ। ਅਤੇ ਇਹ ਦੇਖੋ ਇੱਕ ਜਿਹੜਾ ਨਾ, ਮੈਨੂੰ ਕਾਫੀ ਮੈਸੇਜ ਆਉਂਦੇ ਨੇ, ਅੱਛੀ ਮੱਝ ਲੈਣ ਵਾਸਤੇ ਨਾ ਤੁਹਾਨੂੰ ਇੱਕ ਅੱਛਾ ਗਾਈਡੈਂਸ ਨਾਲ ਚਾਹੀਦਾ ਹੁੰਦਾ ਹੈ, ਗਾਈਡ, ਠੀਕ ਹੈ ਨਾ, ਜਿਹੜਾ ਥੋੜ੍ਹਾ ਬਰੇਵ ਬੰਦਾ ਹੋਵੇ, ਚੰਗਾ ਵਪਾਰੀ ਨਾਲ ਹੋਵੇ, ਠੀਕ ਹੈ। ਇਹ ਨਹੀਂ ਕਿ ਤੁਸੀਂ ਕੋਈ ਜਿਹੜਾ ਮਰਜ਼ੀ ਚਾਚਾ ਚੁੱਕ ਲਓ ਪਿੰਡ ਉੱਤੇ ਗੱਡੀ ਸੱਟ ਕੇ ਉਹਨੂੰ ਨਾਲ ਲੈ ਜਾਓ, ਠੀਕ ਹੈ। ਕਿਉਂਕਿ ਇਹ ਜਿਹੜੇ ਉੱਥੇ ਵੱਡੇ ਵਪਾਰੀ ਨੇ ਨਾ, ਵੱਡੀਆਂ ਮੰਡੀਆਂ 'ਤੇ ਉਕਾੜਾ ਆਰਫ ਵਾਲਾ, ਉਹਨਾਂ ਥੋੜ੍ਹਾ ਉਹਨਾਂ ਨਾਲ ਸੌਦਾ ਕਰਨਾ, ਚੈਲੰਜ ਕਰਨਾ, ਉਹ ਬੜਾ ਟਾਈਮ ਲੱਗਦਾ, ਠੀਕ ਹੈ। ਤੁਹਾਨੂੰ ਪਤਾ ਨਾ ਵਪਾਰੀ ਜਿਸ ਤਰ੍ਹਾਂ ਦੇ ਹੁੰਦੇ ਨੇ, ਉਹ ਆਪਣੇ ਆਪ ਨੂੰ ਗਾਲਾਂ ਕੱਢਣ ਲੱਗੇ ਹੁੰਦੇ ਨੇ, ਤੁਸੀਂ ਵੀ ਉਹਨਾਂ ਨੂੰ ਗਾਲਾਂ ਕੱਢਣ ਲੱਗੇ ਹੁੰਦੇ ਹੋ, ਠੀਕ ਹੈ, 2-2 ਘੰਟੇ ਲੜਾਈ ਲੱਗੀ ਹੁੰਦੀ ਹੈ ਉਹ ਫਿਰ। ਹਾਂ ਇਹ ਹੈ ਕਿ ਤੁਸੀਂ ਜਿਹੜਾ ਨਾ ਮੱਝਾਂ ਦਾ ਕੋਈ ਠਰਕੀ ਨਾਲ ਲੈ ਕੇ ਜਾਓ, ਜਿਹਨੂੰ ਜਿਹੜਾ ਤੁਹਾਡੇ ਵਾਸਤੇ ਮੱਝ ਸਿਲੈਕਟ ਕਰ ਸਕੇ, ਅਤੇ ਵੱਡੀਆਂ ਵਪਾਰੀਆਂ ਨੂੰ ਚੈਲੰਜ ਕਰਕੇ ਸਮਝ ਵੀ ਹੋਵੇ, ਅਤੇ ਉਹਨਾਂ ਵਪਾਰੀਆਂ ਨਾਲ ਨਾ ਸੌਦਾ ਕਰ ਸਕੇ, ਠੀਕ ਹੈ। ਅਤੇ ਅਸਲ 'ਤੇ ਹੁੰਦਾ ਕਿ ਅਗਰ ਤੁਸੀਂ ਦੇਖੋ ਤੁਹਾਡੇ ਕੋਲ ਜੇ ਕਾਫੀ ਪੈਸੇ, ਅਤੇ ਜਿਹੜੀ ਮੰਡੀ 'ਚ ਉਸ ਦਿਨ ਬੈਸਟ ਮੱਝ ਆਈ ਹੈ ਨਾ, ਤਾਂ ਕੋਸ਼ਿਸ਼ ਕਰੋ ਉਹ ਤੁਸੀਂ ਚੁੱਕ ਲਓ, ਠੀਕ ਹੈ। ਹੁਣ ਅਸੀਂ ਜਾਂਦੇ ਹਾਂ, ਅਸੀਂ ਕਈ ਵਾਰੀ ਉਕਾੜੇ 1-2 ਵਾਰੀ ਗਏ ਹਾਂ, ਜਦੋਂ ਜੀ 5 ਲੱਖ, ਠੀਕ ਹੈ, ਅਸੀਂ ਵੀ ਬਹਿ ਰਹਿੰਦੇ ਹਾਂ, ਠੀਕ ਹੈ, ਅਸੀਂ ਆਖਿਆ ਨਹੀਂ ਜੀ ਅਸੀਂ 2.5 ਲੱਖ ਵੀ ਲੈ ਕੇ ਜਾ ਰਹੇ ਹਾਂ। ਹੁਣ ਮੇਰੇ ਨਾਲ ਮੇਰਾ ਕਜ਼ਨ ਇਫਜ਼ਾਲ ਹੁੰਦਾ ਜਾਂ ਚੌਧਰੀ ਦਿਲਾਵਰ ਹੁੰਦੇ ਨੇ ਧੋਰੀ ਵਾਲੇ, ਬੜੇ ਮਸ਼ਹੂਰ ਨੇ ਉਹ ਵੀ, ਅਤੇ ਇਹ ਫਿਰ ਦੋਏ ਫਿਰ ਘੰਟੇ 2 ਲਾ ਕੇ, ਠੀਕ ਹੈ, ਅਤੇ ਅਸੀਂ ਫਿਰ ਸੌਦਾ ਕਰ ਲਈਦਾ, ਚਲੋ 20-25 ਹਜ਼ਾਰ ਅਪ ਡਾਊਨ ਹੋ ਜਾਂਦਾ, ਠੀਕ ਹੈ ਨਾ। ਇਹ ਸੌਦਾ ਕਰਨਾ ਵੀ ਇੱਕ ਬੰਦਾ ਨਾ, ਤੁਹਾਨੂੰ ਇੱਕ ਅੱਛਾ ਗਾਈਡ ਹੋਵੇ ਤਾਂ ਹੀ ਕੰਮ ਆਉਂਦਾ, ਠੀਕ ਹੈ।
ਵਰਨਾ ਤੁਸੀਂ ਫਿਰ ਤੁਰ ਕੇ ਵਾਪਸ ਆ ਜਾਓ ਤੇ। ਤੇ ਸਾਹਿਬ ਜੇ ਨੀਲੀ ਰਾਵੀ ਦੇ ਏਰੀਏ ਚੋਂ ਲੋਕਲ ਬੰਦਿਆਂ ਕੋਲ ਜਾ ਕੇ ਮੱਝ ਖਰੀਦਣੀ ਹੋਵੇ, ਠੀਕ ਹੈ, ਉਹਦੇ ਬਾਰੇ ਥੋੜਾ ਗਾਈਡ ਕਰੋ। ਤੇ ਤੁਸੀਂ ਕਾਫੀ ਦਫ਼ਾ ਗਏ ਉੱਧਰ, ਲੋਕਾਂ ਨਾਲ ਡੀਲਿੰਗ ਕੀਤੀ ਹੈ, ਠੀਕ ਹੈ, ਤੇ ਉਹ ਉਹਨਾਂ ਦਾ ਕੀ ਗੁ ਤੁਹਾਡੇ ਨਾਲ ਡੀਲਿੰਗ ਕੈਸੀ ਹੁੰਦੀ ਹੈ, ਉਹਨਾਂ ਦੇ ਰੇਟਸ ਕੀ ਹੁੰਦੇ ਨੇ, ਮੱਝ ਵੇਚ ਛੱਡਦੇ ਨੇ ਜਾਂ ਨਹੀਂ ਦਿੰਦੇ, ਕੀ ਉਹਦਾ ਹਿਸਾਬ ਕਿਤਾਬ? ਨੀਲੀ ਜਿਹੜੇ ਏਰੀਆ ਨਾ ਉਹਦੀਆਂ ਦੋ ਸਾਈਡਾਂ ਨੇ, ਠੀਕ ਹੈ, ਇੱਕ ਤੇ ਨੀਲੀ, ਇੱਕ ਨੀਲੀ ਦੀ ਸਾਈਡ ਹੈ ਜਿਹੜੀ ਪਿਓਰ ਬਰੀਡ ਵਾਲੇ ਨੇ, ਬੜੇ ਬੜੇ ਬਰੀਡਰ ਨਾਂ ਫੇਮਸ ਹੋ ਗਏ, ਰੱਥ ਹੋ ਗਏ, ਹੋਤਿਆਨੇ ਹੋ ਗਏ, ਬਲੋਚ, ਖੋਖਰ ਵਗੈਰਾ, ਠੀਕ ਹੈ। ਦੂਸਰੇ ਜਿਹੜੇ ਨਾ ਉਹ ਛੋਟੇ ਛੋਟੇ ਘਰ, ਉਹ ਪਤਾ ਕੀ ਕਰਦੇ ਨੇ, ਉਹ ਹਰ ਬੁੱਧ ਵਾਲੇ ਦਿਨ ਨਾ ਲਾਹੌਰ ਮੰਡੀ ਲੱਗਦੀ, ਉੱਥੋਂ ਝੋਟੀਆਂ ਚੁੱਕ ਲਿਆਉਂਦੇ ਨੇ, ਠੀਕ ਹੈ, ਉਹਨਾਂ ਕੋਈ ਪੰਜ ਪੰਜ ਦਸ ਦਸ ਝੋਟੀਆਂ ਘਰ ਰੱਖੀਆਂ ਨੇ, ਉਹ ਫਿਰ ਜਿਸ ਵੇਲੇ ਤਿਆਰ ਹੁੰਦੀਆਂ ਨੇ ਤਾਂ ਉਹ ਇਸ ਤਰ੍ਹਾਂ ਸੈਲ ਆਊਟ ਕਰਦੇ ਨੇ। ਅਸੀਂ ਅੱਜ ਸ਼ਹੀਦ ਸਾਹਿਬ ਦੇ ਜਿਸ ਤਰ੍ਹਾਂ ਘਰੋਂ ਨਿਕਲੇ ਹਾਂ, ਅਤੇ ਮੈਂ ਇੱਕ ਨਾ ਲੋਕਲ ਉੱਥੋਂ ਬਰੀਡਰ ਵਪਾਰੀ ਪਕੜ ਲਿਆ, ਠੀਕ ਹੈ, ਕਿਸੇ ਦੇ ਥਰੂ, ਉਹਨੇ ਸਾਨੂੰ ਕਾਫੀ ਫਿਰ ਡੇਰੇ ਸ਼ੇਰੇ ਫਰਾਏ, ਅਸੀਂ ਪੂਰਾ ਦਿਨ ਫਿਰਦੇ ਰਹੇ ਹਾਂ, ਅਤੇ ਉਹ ਅਸੀਂ ਜਾ ਕੇ ਜਿੱਥੇ ਕਿਸੇ ਨੌਕਰ ਨੂੰ ਸਾਇਦ ਕਰਕੇ ਪੁੱਛ ਲਈਦਾ ਸੀ ਨਾ, ਅਤੇ ਉਹ ਦੱਸ ਦਿੰਦੀ ਇਹ ਨਹੀਂ ਪਾਏ ਜਾਂਦੇ, ਇਹ ਲਾਹੌਰੋਂ ਆਈਆਂ ਨੇ ਅਤੇ ਵਪਾਰੀ ਆ, ਠੀਕ ਹੈ। ਜਿਹੜਾ ਬਰੀਡਰ ਹੋਵੇ ਤਾਂ ਨਾ ਉਹ ਤੁਹਾਨੂੰ ਝੋਟੀ ਦੱਸੇਦਾ, ਫਿਰ ਉਹਦੀ ਮਾਂ ਦੱਸੇਦਾ, ਉਹਦੀ ਨਾਨੀ ਦੱਸੇਦਾ, ਯੇ ਵੋ, ਠੀਕ, ਉਹਨਾਂ ਕੋਲ ਸਾਰੀ ਬਰੀਡ ਹੁੰਦੀ ਹੈ। ਅਤੇ ਇਹ ਜਿਹੜੇ ਵਪਾਰੀ ਟਾਈਪ ਨੇ ਜਿਹੜੇ ਝੋਟੀਆਂ ਪਾਲਦੇ ਨੇ ਨਾ, ਇਹਨਾਂ ਕੋਲ ਉਹ ਕੋਈ ਨਹੀਂ ਹੁੰਦਾ, ਉਹ ਪਤਾ ਤੁਹਾਨੂੰ ਲੱਗ ਜਾਂਦਾ। ਅਤੇ ਉਹ ਨੀਲੀ ਏਰੀਆ 'ਤੇ ਇਸ ਤਰ੍ਹਾਂ ਦੇ ਜਿਹੜੇ ਵਪਾਰੀ ਨੇ ਮਿਡਲ ਕਲਾਸ, ਇਹਨਾਂ ਸਾਰਿਆਂ ਬਿਜ਼ਨਸ ਕਾਰਡ ਬਣਾਏ ਨੇ, ਠੀਕ ਹੈ, ਅਤੇ ਕਾਰ ਦੇ ਸਾਹਮਣੇ ਬੈਨਰ ਲਾਏ ਨੇ, ਇਹ ਫਲਾਣਾ ਵਪਾਰੀ, ਫਲਾਣਾ ਵਪਾਰੀ। ਅਤੇ ਉੱਥੋਂ ਜ਼ਰਾ ਪਤਾ ਤੁਹਾਨੂੰ ਲੱਗ ਜਾਂਦਾ ਵੀ ਇਹ ਜਿਹੜਾ ਨਾ ਇੱਕ ਲੋਅ ਮਿਡਲ ਕਲਾਸ ਦਾ ਵਪਾਰੀ ਟਾਈਪ ਹੈ, ਇਹਦੇ ਕੋਲ ਬਰੀਡ ਨਹੀਂ ਹੈ, ਇਹ ਇੱਕ ਵਪਾਰੀ ਹੈ, ਠੀਕ ਹੈ। ਬਰੀਡ ਵਾਲੇ ਜਿਹੜੇ ਨੇ ਉਹ ਹੁਣ ਜਿਹੜੇ ਬਲੋਚ ਨੇ, ਉਹ ਅੱਜ ਸਾਹਿਬ ਦੇ ਘਰੋਂ ਅਸੀਂ, ਮੈਂ ਅਤੇ ਅੱਜ ਸਾਹਿਬ ਸੁਬਹਾ ਸੁਬਹਾ ਗਏ ਸਾਂ, ਅਤੇ ਉਹ ਸਾਡੇ ਕੋਲ ਫੋਰ ਬਾਏ ਫੋਰ ਆਏ ਅਤੇ ਅਸੀਂ ਪਹੁੰਚੇ ਆਏ, ਠੀਕ ਹੈ ਨਾ। ਉਹ ਕਸ ਨੇ ਰਸਤੇ 'ਤੇ ਰੇਤ ਯੇ ਬਹੁਤ, ਠੀਕ ਹੈ ਨਾ, ਮਗਰ ਦੁਨੀਆ ਉਹਨਾਂ ਘਰ ਜਾਂਦੀ ਹੈ ਵੀ ਉਹਨਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੀ ਨਹੀਂ ਹੈ, ਨਾ ਉਹ ਇੰਟਰਨੈਟ 'ਤੇ ਸੈਲ ਕਰਦੇ ਨੇ, ਨਾ ਕੋਈ ਉਹਨਾਂ ਦੇ ਰੇਟ ਵੀ ਦੱਸੋ ਕਿ ਉਹਨਾਂ ਨੇ ਜਿਹੜਾ ਲੈਣ ਵਾਸਤੇ ਗਏ, ਉਹਨਾਂ ਨੇ ਕੀ ਮੰਗਿਆ ਮਨਿਕ ਨੋਰਮਲ ਰੇਟ ਕੇ ਮੰਗਣਾ ਸੀ, ਇੱਕ ਝੋਟੀ ਦਿਖਾਈ ਨਹੀਂ, ਤਾਂ ਕਹਿੰਦੇ ਨੇ ਬਈ ਪਿਛਲੇ ਹਫ਼ਤੇ ਫਰੂਕ ਹੋਂਦਲ ਸਾਹਿਬ ਆਏ ਸਨ, ਡੀ ਐੱਸ ਪੀ ਜਿਹੜੇ ਫੈਸਲਾਬਾਦ ਵਾਲੇ ਨੇ, ਤਾਂ ਉਹਦਾ 10 ਲੱਖ ਰੁਪਈਆ ਲਾ ਗਏ ਨੇ, ਠੀਕ ਹੈ। ਅਤੇ ਉਹ ਅਸੀਂ ਫਿਰ, ਮੈਂ ਕਿਹਾ ਹੁਣ 10 ਲੱਖ ਲਾ ਕੇ ਅਸੀਂ ਕੀ ਕਰਨਾ, ਅਤੇ ਅਸੀਂ ਵੇਖਦੇ ਰਹੇ, ਮੈਂ ਕੱਟੇ ਛੱਟੇ ਉਹਨਾਂ ਦੇ ਵੇਖੇ, ਠੀਕ ਹੈ, ਚਾਹ ਸ਼ਾਹ ਪੀਤੀ, ਉਹ ਮੱਝਾਂ ਚੋਣ ਲੱਗੇ, ਅਤੇ ਬੜੀ ਬੜੀ ਕਲਾਸ ਦੀ ਮੱਝ ਆਈ ਉਹਨਾਂ ਕੋਲ, ਇੱਕ ਉਹਨਾਂ ਕੋਲ ਮੱਝ ਆਈ ਬੁੱਢੀ ਆਈ ਹੋਈ, ਠੀਕ ਹੈ ਨਾ, ਹੁਣ ਤਾਂ ਬਰੀਡਿੰਗ ਵਾਸਤੇ ਰੱਖੀ ਨੇ, ਅਤੇ ਬੜੀ ਬੜੀ ਕਲਾਸ ਦੀਆਂ ਮੱਝਾਂ ਨੇ। ਫਿਰ ਉਹ ਇਸ ਤਰ੍ਹਾਂ ਵੀ ਕਰਦੇ ਨਾ, ਬਲੋਚ ਜਿਹੜੇ ਨੇ ਉਹ ਦਰਿਆ ਦੇ ਨਾਲ ਨਾਲ ਜਿਹੜੇ ਜੰਗਲੀ ਨੇ ਨਾ, ਜਿੱਥੇ ਗੱਡੀਆਂ ਨਹੀਂ ਪਹੁੰਚਦੀਆਂ, ਮੋਟਰਸਾਈਕਲਾਂ 'ਤੇ ਇਹਨਾਂ ਨਜ਼ਰ ਆਉਂਦੀ ਹੈ, ਠੀਕ ਹੈ, ਕੋਈ ਅੱਛੀ ਚੋਟੀ ਹੋਈ ਲੈਣ ਦੀ, ਅਤੇ ਇਹਨਾਂ ਦਾ ਇੱਕ ਨਾਂ ਬਣਿਆ ਫਿਰ ਉਹ, ਮਗਰ ਇਹਨਾਂ ਕੋਈ ਚੀਜ਼ ਨਸਲੀ ਹੁੰਦੀਆਂ ਨੇ, ਜਿਸ ਤਰ੍ਹਾਂ ਅੱਛੂ ਬਲੋਚ ਹੈ, ਉਹ ਵੀ ਹਮੇਸ਼ਾ ਜਿਹੜੀ ਹੈ ਨਾ ਉਹ ਨਸਲੀ ਜਿਹੜੀ ਮੱਝ ਝੋਟੀ ਉਹ ਪਿੱਕ ਕਰੇਗਾ, ਠੀਕ ਹੈ, ਉਹਦੀ ਵੀ ਨਜ਼ਰ ਆਉਂਦੀ ਹੈ ਕਿਹਦੇ ਕੋਲ ਕਿਹਦੀ ਮੱਝ ਸੂਈ ਹੈ, ਕੱਟੀ ਦਿੱਤੀ ਹੈ, ਉਹ ਕਿਸ ਬੁੱਲ ਨਾਲ ਕ੍ਰੋਸ ਹੋਈ ਸੀ, ਇਹ ਹੈ ਉਹ ਹੈ। ਇਹ ਨੀਲੀਆਂ ਨੂੰ ਬੜਾ ਇਹਨਾਂ ਚੀਜ਼ਾਂ ਦਾ ਸ਼ੌਂਕ ਹੈ ਸਾਹਿਬ। ਸਾਡੇ ਜਿਹੜੇ ਜ਼ਿੰਮੇਦਾਰ ਭਾਈ ਨੇ, ਠੀਕ ਹੈ, ਸਾਡੇ ਸਣੇ, ਮੇਰੇ ਸਣੇ, ਸਮਝ ਲਓ ਤੁਹਾਡੇ ਸਣੇ, ਠੀਕ ਹੈ, ਜ਼ਿਆਦਾਤਰ ਮੈਜੋਰਟੀ ਜਿਹੜੇ ਬੰਦੇ ਦੁੱਧ ਸੈਲ ਕਰਦੇ ਨੇ, ਠੀਕ ਹੈ, ਜਿਹੜੀ ਚੰਗੀ ਨਸਲ ਦੀ ਕੱਟੀ ਹੈ ਜਾਂ ਕੱਟਾ, ਉਹਨੂੰ 2-3 ਮਹੀਨੇ ਬਾਅਦ ਕਸਾਈ ਨੂੰ ਦੇ ਛੱਡਦੇ ਨੇ, ਇਹ ਇਸ ਦੇ ਬਾਰੇ ਦੱਸੋ ਤੁਸੀਂ। ਉਹ ਜੇ ਉਹਨੂੰ ਪਾਲਣ ਰੱਖਣ ਤਾਂ ਉਹ ਉਹਨਾਂ ਨੂੰ ਫਾਇਦਾ ਹੀ ਆ, ਉਹ 2-3 ਮਹੀਨੇ ਦਾ ਕੱਟੀ ਕੱਟਾ ਜਿਹੜਾ ਕਸਾਈ ਨੂੰ ਦੇ ਛੱਡਣ ਵਾਏ ਨਹੀਂ। ਜਿਹੜੇ ਡੇਅਰੀ ਹੈ ਨਾ, ਉਹ ਤੇ ਇੱਕ ਜਿਹੜੀ ਬਿਲਕੁਲ ਕਮਰਸ਼ੀਅਲ ਡੇਅਰੀ, ਉਹ ਬਿਲਕੁਲ ਡਿਫਰੈਂਟ ਬਿਜ਼ਨਸ ਹੈ, ਠੀਕ ਹੈ। ਇਹ ਹੁਣ ਪਿੰਡੀ ਵਾਲੇ ਜਿਹੜੇ ਡੇਅਰੀ ਵਾਲੇ ਨੇ ਅੱਗੇ ਪਿੱਛੇ ਵਾਲੇ ਨੇ, ਇਹ ਕੱਟੀ ਕੱਟਾ ਤੇ ਇਹ ਰੱਖਦੇ ਨਹੀਂ, ਇਹਨਾਂ ਵਰਥ ਹੀ ਨਹੀਂ ਕਰਦਾ, ਇਹ ਚਾਹੁੰਦੇ ਨੇ ਮੱਝ ਜਿਸ ਵੇਲੇ ਡਰਾਈ ਹੁੰਦੀ ਹੈ ਕਸਾਈ ਨੂੰ ਦੇ ਕੇ ਨਵੀਂ ਲੈਂਦੇ ਨੇ, ਠੀਕ ਹੈ, ਇਹ ਇੱਕ ਇੱਕ ਡਿਫਰੈਂਟ ਸ਼ੋਭਾ ਆ ਜਾਂਦਾ ਹੈ। ਬਾਕੀ ਅਗਰ ਕਿਸੇ ਨੇ ਬਰੀਡਿੰਗ ਉੱਪਰ ਕੋਨਸਨਟਰੇਟ ਕਰਨਾ ਹੈ, ਇਹ ਫਿਰ ਥੋੜ੍ਹੇ ਜਿਹਾ ਲੌਂਗ ਟਰਮ ਇਹਦੇ 'ਤੇ ਤੁਹਾਨੂੰ ਸੋਚਣਾ ਪੈਂਦਾ, ਠੀਕ ਹੈ, ਇਹਦੇ ਵਾਸਤੇ ਤੁਹਾਡੇ ਕੋਲ ਇੱਕ ਹੋਰ ਸੋਰਸ ਆਫ ਇਨਕਮ ਹੋਣੀ ਚਾਹੀਦੀ ਹੈ, ਠੀਕ ਹੈ ਨਾ। ਅਤੇ ਤੁਸੀਂ ਅੱਛੀਆਂ ਅੱਛੀਆਂ ਮੱਝਾਂ ਲਓ, ਅੱਛਾ ਬੁੱਲ ਲਓ, ਉਹ ਫਿਰ 5 ਸਾਲ ਬਾਅਦ ਤੁਹਾਡਾ ਸਰਕਲ ਚੱਲ ਪਵੇਗਾ, ਮਗਰ 5 ਸਾਲ ਲੱਗਣੇ ਨੇ, ਠੀਕ ਹੈ ਨਾ। ਤੁਸੀਂ ਆਖਣ ਨੂੰ ਤੁਸੀਂ ਪਹਿਲੇ ਦਿਨ ਇਹਦੀ ਕਮਾਈ ਕਰ ਲਓ, ਇਹਦੀ ਕਮਾਈ ਨਹੀਂ ਹੁੰਦੀ ਹੈ, ਅਤੇ ਫਿਰ ਮੱਝਾਂ ਤੁਸੀਂ ਮਹਿੰਗੀਆਂ ਲੈਣੀਆਂ ਨੇ, ਇੱਕ ਕਿਸਮ ਦੀ ਸ਼ੋਅਰੂਮ ਤੁਸੀਂ ਬਣਾਉਣੀ ਹੈ ਨਾ, ਠੀਕ ਹੈ, ਤੁਹਾਡਾ ਥੋੜ੍ਹਾ ਨਾਂ ਚੱਲੇ, ਫਿਰ ਗੂੰ ਪਲ ਕੇ ਕੱਟੀਆਂ ਬਣਦੀਆਂ, ਅਤੇ ਫਿਰ ਉਹ ਤੁਹਾਡਾ ਕਿਹਨੂੰ ਆਖੀਦਾ ਬਰੀਡਿੰਗ ਸਟਾਰਟ ਹੁੰਦੀ ਹੈ। ਇਹ ਫਰੂਕ ਹੋਂਦਲ ਸਾਹਿਬ ਇਹ ਸਾਰਿਆਂ ਨੇ ਇਸ ਤਰ੍ਹਾਂ ਹੀ ਕੀਤਾ, ਜਿਹੜੇ ਨਵੇਂ ਨਵੇਂ ਚੱਲੇ ਨੇ, ਠੀਕ ਹੈ ਨਾ, ਪਿਛਲੇ 10-15 ਸਾਲ ਦੀ।
ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਸਾਡੇ ਮਸਲ ਜਿਹੜੀ ਮੱਝ 18 ਕਿਲੋ 16 ਕਿਲੋ ਦੁੱਧ ਦਿੰਦੀ ਹੈ, ਵੀ ਠੀਕ ਹੈ, ਉਹਦੀ ਜਿਹੜੀ ਕੱਟੀ ਆ ਕੱਟਾ ਉਹਨੂੰ ਸਾਨੂੰ ਰੱਖਣਾ ਚਾਹੀਦਾ, ਉਹਨੂੰ ਸੈਲ ਨਹੀਂ ਕਰਨਾ ਚਾਹੀਦਾ, ਚਾਹੇ ਅਸੀਂ ਸ਼ਹਿਰ ਚ ਰਹਿੰਦੇ ਵੀ ਜਾਂ ਸਾਡੇ ਕੋਲ ਜੋ ਉਹਨੂੰ ਤਿਆਰ ਕਰਨਾ ਹੋਵੇ, ਜਾਂ ਕਿਸੇ ਤੁਸੀਂ ਉਹ ਆਪਣੇ ਜਾਣਨ ਵਾਲੇ ਨੂੰ ਜਾਂ ਕਿਸੇ ਜਿਹੜਾ ਬਰੀਡਰ ਹੈ ਉਹਨੂੰ ਸੈਲ ਕਰ ਦਿਓ ਕਿ ਉਹ ਮੱਝ ਨੂੰ ਬਣਾਇਆ। ਜਿਹੜੀ ਅੱਛੀ ਅੱਛੀ ਮੱਝ ਉਹਦੀ ਕੱਟੀ ਤੁਸੀਂ ਰੱਖ ਲਓ। ਪਹਿਲੀ ਗੱਲ ਤੁਹਾਨੂੰ ਪਤਾ ਹੀ ਨਹੀਂ ਕਿਸ ਤਰ੍ਹਾਂ ਕ੍ਰੋਸ ਹੋਈ ਸੀ, ਉਹਦਾ ਬੁੱਲ ਕਿਹੜਾ ਸੀ, ਕ੍ਰੋਸ ਕਰਾਇਆ, ਠੀਕ ਹੈ। ਹਾਂ, ਅਗਰ ਉਹ ਅੱਛੀ ਹੈ ਤਾਂ ਅਗਰ ਤੁਸੀਂ ਉਹਨੂੰ 2-4 ਮਹੀਨੇ ਰੱਖ ਕੇ ਇਸੇ 'ਤੇ ਦੇ ਦਿਓ, ਠੀਕ ਹੈ, ਸ਼ਾਇਦ ਉਹ ਵੀ 16 ਕਿਲੋ ਵਾਲੀ ਨਿਕਲ ਆਵੇ। ਇਸੇ ਤੁਸੀਂ ਦਿਓ, ਉਹਦੇ ਤੋਂ ਬਲਕਿ ਤੁਸੀਂ ਆਫ ਪ੍ਰਾਈਸ ਹੀ ਦੇਣੀ ਹੈ ਨਾ, 1.5 ਲੱਖ ਦੀ ਤੁਸੀਂ 75,000 ਦੇ ਕੇ ਲੈ ਆਉਣੀ ਹੈ, ਉਹ ਤੁਹਾਡਾ ਰਿਸਕ ਹੈ, ਠੀਕ ਹੈ, ਸ਼ਾਇਦ ਉਹ ਵੀ 16 ਕਿਲੋ ਦੇ ਦੇ, ਠੀਕ ਹੈ। ਮਗਰ ਅਕਸਰ ਜਿਹੜੇ ਨੀਲੀ ਵਾਲੇ ਨਾ, ਇਹ ਬੜਾ ਸ਼ੌਂਕ ਰੱਖਦੇ ਨੇ ਨਾ ਆਪਣੇ ਰੈਕੋਰਡ ਰੱਖੇ ਨਾ, ਉਹ ਤਾਂ ਫਿਰ ਤੁਹਾਨੂੰ ਪਤਾ ਹੁੰਦਾ ਜੀ ਬਈ ਇਹ ਅਸੀਂ ਮੱਝ ਲਈ ਹੈ, ਇਸ ਬੁੱਲ ਨਾਲ ਕ੍ਰੋਸ ਹੋਈ ਸੀ, ਇਹ ਤਾਂ ਮਗਰ ਕੱਟੀ ਹੈ, ਸਮਝੋ, ਉਹਨਾਂ ਕੋਲ ਫੁੱਲ ਡੇਟਾ ਹੈ ਨਾ। ਸੋ ਇਸ ਵਾਸਤੇ ਬੰਦੇ ਪੁੱਛ ਰਹੇ ਜੋ ਸਾਹਿਬ ਕਿ ਚੰਗੀ ਮੱਝ ਜਿਹੜੀ 15-16 ਕਿਲੋ ਦੁੱਧ ਦੇਣ ਵਾਲੀ ਕਿਤਨੇ ਦੀ ਮਿਲੇਗੀ ਭਾਈ? ਇੱਕ ਨਦੀਮ ਭਾਈ ਸਵਾਲ ਕਰ ਰਹੇ ਨੇ, ਠੀਕ ਹੈ, ਥੋੜਾ ਜਵਾਬ ਦੇ ਚਲੋ ਇਹਦੇ ਬਾਰੇ ਚ। ਹੁਣ ਪ੍ਰਾਈਸਾਂ ਇਸ ਵਕਤ ਜਿਹੜੀਆਂ ਜਾ ਰਹੀਆਂ ਨੇ ਜਾਂ ਕੁਝ ਮਹੀਨੇ ਬਾਅਦ ਜਿਹੜੀਆਂ ਮੱਝਾਂ ਦੀਆਂ ਪ੍ਰਾਈਸਾਂ ਹੋਣਦੀਆਂ, ਉਹਨਾਂ ਦੇ ਬਾਰੇ ਵੀ ਥੋੜਾ ਦੱਸ ਚੜੋ। ਬੈਸਟ ਟਾਈਮਿੰਗ ਕਿਹੜੀ ਹੈ ਤੁਹਾਡੀ ਲੈਣ ਵਾਸਤੇ ਜੇ ਮੱਝ ਤੁਸੀਂ ਲੈਣੀ ਹੈ ਤਾਂ? ਦੇਖੋ, ਬੈਸਟ ਟਾਈਮਿੰਗ ਤੇ ਸਾਵਣ ਹੀ ਹੈ ਨਾ, ਸਾਵਣ ਜਿਹੜਾ ਆਮ ਸੂਆ ਸ਼ੁਰੂ ਹੁੰਦਾ, ਠੀਕ ਹੈ, ਮਿਡ ਜੁਲਾਈ ਤੇ ਅਗਸਤ ਤੱਕ ਜਿਹੜੇ ਸ਼ੁਰੂ ਹੋ ਜਾਂਦਾ, ਉਸ ਵੇਲੇ ਮੱਝਾਂ ਕੀਮਤਾਂ ਘੱਟ ਜਾਂਦੀਆਂ ਨੇ, ਠੀਕ ਹੈ। ਮਗਰ ਮੈਂ ਤਾਂ ਕਹਿੰਦਾ ਅਗਰ ਤੁਸੀਂ ਅੱਛੀ ਮੱਝ ਲੈਣੀ ਹੈ ਲਾਈਕ ਕਿਸੇ ਕਲਾਸ ਦੀ, ਤਾਂ ਉਹ 2.5-2.5 ਲੱਖ ਪਲੱਸ ਤੁਸੀਂ ਉਹ ਸਪੈਂਡ ਕਰਨਾ, ਤੁਹਾਨੂੰ ਮੱਝ ਮਿਲਣੀ ਹੈ, ਸਿੱਧੀ ਗੱਲ ਹੈ, ਠੀਕ ਹੈ ਨਾ। ਅਗਰ ਤੁਸੀਂ ਕੰਜੂਸੀ ਕਰੋ ਦੇ ਨਾ 60-65 ਲੈਣ ਦੀ, ਤਾਂ ਫਿਰ ਆਖੋ ਨਹੀਂ ਜੀ ਬੜੀ ਨਸਲ ਹੈ ਅਤੇ ਇਹ ਹੈ ਉਹ ਹੈ, ਉਹ ਰਿਸਕ ਹੈ। ਤੁਸੀਂ ਮੱਝ ਤੱਕੋ ਚੰਗੀ ਖੁੱਲ੍ਹੀ ਹੋਵੇ, ਠੀਕ ਹੈ, ਪੁੱਠਾ ਚੰਗਾ ਚਿਹੜਾ ਹੋਵੇ, ਉੱਪਰੋਂ ਇੱਕ ਬੋਨ ਵਾਲੀ ਹੋਵੇ ਮੱਝ, ਠੀਕ ਹੈ ਨਾ, ਅਤੇ ਪਿੱਛੋਂ ਖੁੱਲ੍ਹੀ ਮੱਝ ਹੋਵੇ ਚੱਡੇ ਵਾਲੀ, ਠੀਕ ਹੈ, ਉਹਦੇ ਤੁਸੀਂ 2.5 ਪਲੱਸ ਦੇਣੇ। ਅੱਛੇ ਜਿਹੜੇ ਵਪਾਰੀ ਨੇ ਉਹ ਚੰਗੀਆਂ ਚੰਗੀਆਂ ਮੱਝਾਂ ਲਿਆਉਂਦੇ ਨੇ, ਤੁਸੀਂ ਇਸ ਤਰ੍ਹਾਂ ਦੀ ਮੱਝ ਕੋਈ 250 ਪਲੱਸ ਤੁਸੀਂ ਸਪੈਂਡ ਕਰਨੇ, ਤੁਹਾਨੂੰ ਅੱਛੀ ਮੱਝ ਮਿਲਣੀ ਹੈ, ਠੀਕ ਹੈ, ਅਤੇ ਬਰੀਡਿੰਗ ਵਾਸਤੇ ਤੁਹਾਡੇ ਜ਼ਾਹਿਰ ਉਹ ਕੰਮ ਆਵੇਗੀ ਫਿਰ। ਅਤੇ ਇਸ ਤਰ੍ਹਾਂ ਦੀ ਇਹ ਤਾਂ ਮੈਂ ਤਾਂ ਇਹ ਕਹਿੰਦਾ ਕਿ ਮਿਨੀਮਮ ਤੁਸੀਂ 2.5 ਲੱਖ ਪੱਟੋਗੇ, ਠੀਕ ਹੈ, ਅੱਛੀ ਜਿਹੀ ਮੱਝ ਮਿਲਣੀ ਹੈ, ਉਹ 15-16-17-18 ਕਿਲੋ ਤੱਕ ਵੀ ਜਾ ਸਕਦੀ ਹੈ, ਠੀਕ ਹੈ। ਅਤੇ ਕਈ ਵਾਰੀ ਜ਼ਾਹਿਰ ਆਮ ਮੱਝਾਂ ਵੀ 1,75,000 ਤੱਕ ਵੀ ਹੈ ਨੇ, ਉਹ ਵੀ 16-17 ਕਿਲੋ ਤੱਕ ਚਲੀ ਜਾਂਦੀ ਨੇ, ਉਹ ਤਾਂ ਕੋਈ ਨਹੀਂ ਗੱਲ ਹੈ ਜਾਂ, ਪਰ ਅਸੀਂ ਇੱਕ ਪਰਫੈਕਟ ਬਰੀਡਿੰਗ ਦੀ ਗੱਲ ਕਰ ਰਹੇ ਹਾਂ, ਠੀਕ ਹੈ, ਉਹ ਅਸੀਂ ਕਹਿ ਰਹੇ ਹਾਂ ਕਿ ਫਿਰ ਤੁਸੀਂ ਟੌਪ ਕਲਾਸ ਦੀ ਮੱਝ ਟੌਪ ਮੰਡੀ ਦੀ ਪਿੱਕ ਕਰਨੀ ਹੈ। ਵਕਾਰ ਅਸਲਮ ਸਾਹਿਬ ਪੁੱਛ ਰਹੇ ਹੈ ਕਿ ਬਰੀਡਰ ਕੋ ਕਿਤਨੇ ਕੀ ਕਾਸਟ ਪੜਤੀ ਹੈ ਇੱਕ ਭੈਂਸ ਫੁੱਲ ਤਿਆਰ ਕਰਨੇ ਪਰ, ਤੋ ਆਪਣੇ ਤੌਰ ਵਿੱਚ ਨਿਕਾਲੀ ਵੀ ਹੈ ਇੱਕ ਜੋਟੀ ਕਿਤਨੇ ਕੀ ਲੈਤੇ ਥੇ ਉਸ ਉੱਪਰ ਕਿਤਨਾ ਖਰਚਾ ਆਤਾ ਥਾ ਜੋ ਨੋਰਮਲ। ਜੇ ਤੁਹਾਡੇ ਘਰ ਦੇ ਚਾਰਾ ਵਗੈਰਾ ਹੋਵੇ ਨਾ, ਤੇ ਤਕਰੀਬਨ 15,000 ਦਾ ਉਹ ਸਾਲ ਦਾ ਖਾ ਜਾਂਦੀ ਹੈ, ਠੀਕ ਹੈ, ਹੁਣ ਜਿਸ ਤਰ੍ਹਾਂ ਸਾਡਾ ਟਿਊਬਵੈਲ ਕਾਰ ਦਾ ਇਹ ਉਹ, ਠੀਕ ਹੈ ਨਾ, 15,000 ਸਾਲ ਦੀ ਕਾਸਟ ਆ ਜਾਂਦੀ, 15-20,000 ਇੰਨੀ ਕੁ ਹੈ ਸਾਲ ਦੀ। ਅਤੇ ਅਗਰ ਤੁਸੀਂ ਬਰੀਡਿੰਗ ਦੀ ਅਸੀਂ ਗੱਲ ਕਰ ਰਹੇ ਨਾ, ਇੱਥੇ ਹੁਣ ਅੱਜ ਬਰੀਡਿੰਗ ਵਾਸਤੇ ਬੈਠੇ ਹਾਂ, ਅਤੇ ਅਗਰ ਤੁਸੀਂ 3 ਸਾਲ ਤੋਂ 45,000 ਦੀ ਤੁਸੀਂ ਉਹਨੂੰ ਖੁਰਾਕ ਖਵਾ ਸਕਦੀ ਹਾਂ, 50,000 ਦੀ, ਤਾਂ ਤੁਹਾਡੀ 2 ਲੱਖ ਦੀ ਝੋਟੀ ਬਣ ਜਾਏ, ਅਤੇ ਬਿਲਕੁਲ ਜਾਂ 2.5-2.5 ਲੱਖ 3-3 ਲੱਖ ਦੀਆਂ ਪਹਿਲਾਂ ਝੋਟੀਆਂ ਵਿਕਦੀਆਂ ਨੇ, ਉਹ ਤਾਂ ਤੁਹਾਡੇ ਹੈ ਨਾ, ਤੁਸੀਂ ਕਿਸ ਕਲਾਸ ਦੀ ਮੱਝਾਂ ਲਿਆਉਂਦੇ ਹੋ, ਬੁੱਲ ਕਿਸ ਤਰ੍ਹਾਂ ਦੇ ਲਿਆਉਂਦੇ ਹੋ, ਤੁਸੀਂ ਉਹਨਾਂ 'ਚ ਕੀ ਚਾਹੁੰਦੇ ਹੋ। ਸੋ ਇਹ ਸਭ ਤੁਸੀਂ ਵੀ ਰੀਸੈਂਟਲੀ ਇੱਕ ਬੜੀ ਟਾਪ ਦੀ ਮੱਝ ਲਈ ਹੈ ਜਿਹੜੀ ਉਹ ਫੇਸਬੁੱਕ 'ਤੇ ਪਿਛਲੇ 2 ਸਾਲਾਂ ਦੀ ਹੁਕਮਰਾਨੀ ਕਰ ਰਹੀ ਹੈ, ਠੀਕ ਹੈ, ਤੇ ਉਹ ਤੁਹਾਡਾ ਐਕਸਪੀਰੀਅੰਸ ਦੱਸੋ, ਤੁਸੀਂ ਉਹ ਕਿਸ ਤਰ੍ਹਾਂ ਖਰੀਦੀ ਹੈ, ਤਾਂ ਕਿ ਬੜੇ ਬੰਦੇ ਪੁੱਛਦੇ ਨੇ ਉਹਦੇ ਬਾਰੇ 'ਚ ਬਾਈ, ਬੜੀ ਛਪਾ ਕੇ ਰੱਖੀ ਹੈ ਕਿਹੜੀ ਜਾਇਦਾਦ ਹੈ? ਉਹ ਮੇਰਾ ਦੋਸਤ ਹੈ, ਅਤੇ ਉਹਨਾਂ ਦੇ ਕਜ਼ਨ ਕੋਲ ਸੀ ਮੱਝ, ਠੀਕ ਹੈ ਨਾ, ਅਤੇ ਉਹ ਇੱਥੇ ਯੂਕੇ ਆਉਂਦੇ ਰਹਿੰਦੇ, ਅਤੇ ਮੈਨੂੰ ਕਹਿੰਦਾ ਮੇਰੇ ਯਾਰ ਕਜ਼ਨਾਂ ਕੋਲ ਬੜੀਆਂ ਨਸਲੀ ਮੱਝਾਂ ਨੇ, ਅਤੇ ਮੈਂ ਚੱਲ ਮੈਨੂੰ ਫੋਟੋ ਭੇਜੀ, ਉਹ ਮੈਂ ਉੱਥੇ ਆਫਿਸ ਬੈਠਿਆ ਤਾਂ ਉਹਨੇ ਮੈਨੂੰ ਫੋਟੋ ਭੇਜੀ, ਅਤੇ ਮੈਂ ਐਵੇਂ ਨਾ ਫੇਸਬੁੱਕ 'ਤੇ ਲਾ ਦਿੱਤੀ, ਅਤੇ ਉਹ ਮੈਂ ਫੇਸਬੁੱਕ 'ਤੇ ਲਾ ਕੇ ਤਾਂ ਆਫਿਸ 'ਚ ਬਾਹਰ ਨਿਕਲ ਗਿਆ, ਗੱਡੀ ਤੱਕ ਗਿਆ, ਅਤੇ ਉਹ ਮੈਂ ਫੇਸਬੁੱਕ ਖੋਲ੍ਹੀ, ਅਤੇ ਉਹਦੇ 72 ਲਾਇਕ ਆਏ ਸਨ, ਉਹ ਫਿਰ ਉਹ ਪਿਕਚਰ ਵਾਇਰਲ ਹੀ ਹੋ ਗਈ, ਠੀਕ ਹੈ ਨਾ, ਮੁੱਛਿਆ ਕਿ 2 ਸਾਲ ਪਹਿਲਾਂ ਮੈਂ ਲਾਈ ਸੀ, 1.5-2 ਸਾਲ ਪਹਿਲੇ, ਅਤੇ ਉਹ ਫਿਰ ਬੰਦਿਆਂ ਨੇ ਪੋਸਟਰਾਂ 'ਤੇ ਕਾਫੀ ਲਾਈਆਂ ਨੇ ਪਿਕਚਰਾਂ, ਅਤੇ ਇਸ ਤਰ੍ਹਾਂ ਕਰਕੇ ਨਾ ਵੰਡੇ ਵਾਲਿਆਂ ਯੂਜ਼ ਕੀਤੀ ਹੈ, ਅਤੇ ਬੰਦੇ ਆਪ ਕਲੇਮ ਕਰਨ ਲੱਗ ਪਏ ਜੀ ਮੇਰੀ ਕਾਰ ਦੀ ਮੱਝ ਹੈ, ਯੇ ਹੈ, ਵੋ ਹੈ, ਐਨੀਵੇ ਉਹ ਫਿਰ ਹੁਣ ਉਹਨਾਂ ਵੇਚਣੀ ਹੈ, ਅਤੇ ਮੈਂ ਫਿਰ ਕਿਸੇ ਨੂੰ ਤਾਂ ਦੱਸਿਆ ਨਹੀਂ ਹੈ ਮੱਝ ਕਿੱਥੇ ਹੈ, ਕਿਹੜੇ ਪਿੰਡ ਹੈ, ਉਹ ਮੈਂ ਸੀਕਰੇਟ ਹੀ ਰੱਖਿਆ, ਠੀਕ ਹੈ ਨਾ, ਅਤੇ ਉਹ ਫਿਰ ਮੈਂ ਹੁਣ ਪਿਛਲੇ ਹਫ਼ਤੇ ਮਾਸ਼ਾਅੱਲਾ ਲੈ ਲਈਏ ਫਿਰ ਉਹਨਾਂ ਕੋਲੋਂ, ਅਤੇ ਠੀਕ ਹੈ,
ਇੱਕ ਹੋਰ ਮੈਂ ਥੋੜ੍ਹੀ ਆਖਰੀ ਗੱਲ ਕਰਨੀ ਹੈ, ਕੁਛ ਮੈਸੇਜਿਸ ਸਾਡੇ ਕੋਲ ਕਾਫੀ ਆਉਂਦੇ ਨੇ ਬੰਦਿਆਂ ਦੇ ਨਾ, ਠੀਕ ਹੈ, ਸਾਰਿਆਂ ਦਾ ਦਿਲ ਕਰਦਾ ਵੀ ਇਹ ਕੰਮ ਸ਼ੁਰੂ ਕਰੀਏ। ਇੱਕ ਤਾਂ ਥੋੜ੍ਹਾ ਜਿਹਾ ਨਾ ਤੁਸੀਂ ਕਿਸੇ ਕੋਈ ਵੀ ਬਿਜ਼ਨਸ ਕਰਨਾ, ਥੋੜ੍ਹਾ ਪੋਜ਼ਿਟਿਵ ਆਪਣਾ ਮਾਇੰਡ ਰੱਖੋ ਪਲੀਜ਼, ਠੀਕ ਹੈ ਨਾ। ਅਗਰ ਪੋਜ਼ਿਟਿਵ ਮਾਇੰਡ ਨਹੀਂ ਰੱਖਣਾ ਤਾਂ ਫਿਰ ਤੁਸੀਂ ਲਾਈਕ ਬੰਦਿਆਂ ਨਾਲ ਨਹੀਂ ਚੱਲ ਸਕਦੇ, ਫਿਰ ਤੁਸੀਂ ਇਹ ਕਾਰੋਬਾਰ ਨਹੀਂ ਬਣਾ ਸਕਦੇ, ਠੀਕ ਹੈ। ਅਤੇ ਦੂਸਰਾ ਜਿਹੜਾ ਮੰਡੀਆਂ 'ਤੇ ਜਾਣ ਤੁਸੀਂ ਡਰਿਆ ਨਾ ਕਰੋ, ਠੀਕ ਹੈ ਨਾ। ਵੱਡੇ ਵਪਾਰੀ, ਵੱਡਿਆਂ ਵਪਾਰੀ ਜਿਹੜੇ ਬਰੀਡਰ ਨੇ ਉਹਨਾਂ ਨਾਲ ਕੋਂਟੈਕਟ ਕਰੋ, ਉਹਨਾਂ ਦੇ ਸਕੂਲ ਆਫ ਥੋਟਸ ਦੇਖੋ, ਠੀਕ ਹੈ ਨਾ। ਅਤੇ ਇਸ ਤਰ੍ਹਾਂ ਕਰਕੇ ਤੁਹਾਨੂੰ ਜਿਹੜਾ ਨਾ ਅੱਛੀਆਂ ਮੱਝਾਂ ਮਿਲਣ ਦੀਆਂ, ਵਰਨਾ ਜਿਹੜਾ ਤੁਸੀਂ ਅਗਰ ਡਰਦੇ ਰਹੋ ਤਾਂ ਮੰਡੀ ਦੀ ਜਾਣ 'ਤੇ ਵਪਾਰੀਆਂ ਨਾਲ ਕੋਂਟੈਕਟ ਕਰਨ ਦਾ ਇਸ ਤਰ੍ਹਾਂ ਮੱਝ ਕਦੇ ਨਹੀਂ ਮਿਲਦੀ ਹੈ, ਠੀਕ ਹੈ ਨਾ। ਵਪਾਰੀ ਕੋਲੋਂ ਹਮੇਸ਼ਾ ਅੱਛੀ ਕਲਾਸ ਦੀ ਮੱਝ ਤੁਹਾਨੂੰ ਮਿਲੇਗੀ ਵਪਾਰੀ ਕੋਲੋਂ, ਬਿਕੋਜ਼ ਉਹਨਾਂ ਦਾ ਇਹ ਬਿਜ਼ਨਸ ਹੈ, ਠੀਕ ਹੈ ਨਾ। ਉਹ ਹਰ ਕਿਸਮ ਦੀ ਮੱਝ ਲਿਆਉਂਦੇ ਨੇ, ਅਤੇ ਥੋੜ੍ਹਾ ਪੋਜ਼ਿਟਿਵ ਸੋਚ ਕੇ ਰੱਖਿਆ ਕਰੋ ਅਤੇ ਤੁਹਾਡਾ ਇਨਸ਼ਾਅੱਲਾ ਕਾਮਯਾਬ ਤੁਸੀਂ ਹੋ ਜਾਓ। ਅਤੇ ਹਾਂ, ਦੂਸਰਾ ਕਿ ਅਗਰ ਬਰੀਡਿੰਗ ਕਰਨੀ ਜੇ ਤਾਂ ਫਿਰ ਤੁਹਾਡੀ ਇੱਕ ਸੈਕਿੰਡ ਸੋਰਸ ਆਫ ਇਨਕਮ ਹੋਣੀ ਚਾਹੀਦੀ ਹੈ, ਹੋਰ ਇੱਕ ਕਾਰੋਬਾਰ ਹੋਣਾ ਚਾਹੀਦਾ, ਬਿਕੋਜ਼ ਇਹਦੇ ਤੁਹਾਨੂੰ 5 ਸਾਲ ਲੱਗ ਜਾਣਦੇ। ਅਗਰ ਇਹ ਤੁਸੀਂ ਪੀਕ 'ਤੇ ਪਹੁੰਚ ਕੇ ਫਿਰ ਤੁਸੀਂ ਕਰੋੜਾਂ ਰੁਪਏ ਕਮਾਉਂਦੇ। ਹਾਂਜੀ, ਠੀਕ ਹੈ ਚੋਈ ਸਾਹਿਬ, ਬਹੁਤ ਬਹੁਤ ਸ਼ੁਕਰੀਆ ਆਪਕਾ, ਜੋ ਇਤਨਾ ਟਾਈਮ ਆਪਨੇ ਨਿਕਾਲਾ ਹੈ ਹਮ ਸਭ ਦੋਸਤੋਂ ਕੇ ਲੀਏ। ਖਸੂਸੀ ਤਕਰੀਬਨ 2 ਘੰਟੇ ਕੀ ਡਰਾਈਵ ਕਰਕੇ ਚੌਧਰੀ ਸਾਹਿਬ ਜੋ ਹੈ ਉਹ ਮੇਰੇ ਪਾਸ ਆਏ, ਉਹ ਸਿਰਫ ਮਕਸਦ ਇਸ ਪ੍ਰੋਗਰਾਮ ਕੇ ਲੀਏ ਥਾ, ਔਰ ਕੋਈ ਇਨਕਾ ਮਕਸਦ ਹੈ ਨਾ, ਹੀ ਇਨਕਾ ਕੋਈ ਮਕਸਦ ਥਾ ਕਿ ਜ਼ਾਤੀ ਤਹਿਸੀਰ ਕਰਨੇ ਕੇ ਲੀਏ, ਔਰ ਨਾ ਹੀ ਕੋਈ ਇਨਕੋ ਜੋ ਹੈ ਨਾ ਉਹ ਆਪਣਾ ਇਨਕਾ ਬਿਜ਼ਨਸ ਹੈ ਕਿ ਅੱਗੇ ਇਹਨਾਂ ਨੇ ਬੈਂਸੇ ਸੈਲ ਕਰਨੀ ਹੈ ਜਾਂ ਵੇਚਣੀ ਹੈ ਕਿਸੇ ਕੋ, ਬਸ ਇੱਕ ਸ਼ੌਕ ਹੈ ਔਰ ਇਸ ਸ਼ੌਕ ਕੀ ਵਜ੍ਹਾ ਸੇ ਜੋ ਹੈ ਨਾ ਉਹ ਇਤਨਾ ਕੁਝ ਇਤਨੀ ਐਫਰਟ ਕਰ ਰਹੇ ਹੈ। ਤੋ ਬਾਕੀ ਆਪ ਸਭ ਦੋਸਤੋਂ ਕਾ ਜਿਨ੍ਹਾਂ ਨੇ ਕਮੈਂਟ ਕੀਏ, ਜਿਨ੍ਹਾਂ ਨੇ ਲਾਇਕ ਕੀਏ, ਬਹੁਤ ਬਹੁਤ ਸ਼ੁਕਰੀਆ। ਤੋ ਅਗਰ ਇਸ ਪ੍ਰੋਗਰਾਮ ਮੇਂ ਕੋਈ ਗਲਤੀ ਜਾਂ ਕੁਤਾਹੀ ਹੋਗੀ ਤਾਂ ਉਸਕੀ ਮਾਫੀ ਚਾਹਤੇ ਹੈ। ਤੋ ਆਪ ਲੋਗੋਂ ਕਾ ਅਗਰ ਤਾਮਨ ਰਹਾ ਔਰ ਆਪ ਲੋਗੋਂ ਨੇ ਅੱਛੇ ਅਲਫਾਜ਼ ਮੇਂ ਯਾਦ ਕੀਆ ਇਸ ਪ੍ਰੋਗਰਾਮ ਕੇ ਬਾਅਦ, ਤੋ ਇਨਸ਼ਾਅੱਲਾ ਹਮਾਰੀ ਕੋਸ਼ਿਸ਼ ਰਹੇਗੀ ਕਿ ਹਰ ਵੀਕ ਕੋ ਇੱਕ ਪ੍ਰੋਗਰਾਮ ਲਾਈਵ ਕੀਆ ਜੇ। ਪਿਛਲੇ ਦਿਨੋਂ ਹਮਨੇ ਸਟਾਰਟ ਕੀਆ ਤਾਂ ਥੋੜ੍ਹੀ ਸੀ ਜੋ ਮੇਰੀ ਕੋ ਪਰਸਨਲ ਮਜਬੂਰੀਆਂ ਬਣ ਗਈ ਥੀ, ਥੋੜ੍ਹਾ ਸਾ ਬਿਜ਼ੀ ਹੋ ਗਿਆ ਥਾ, ਤੋ ਕੋ ਫੈਮਿਲੀ ਡੈਥ ਹੋ ਗਈ ਥੀ, ਇਸ ਲਈ ਜੋ ਹੈ ਨਾ ਵੋ 2-3 ਵੀਕ ਮਿਸ ਕਰ ਦਿਆ ਥਾ। ਤੋ ਇਨਸ਼ਾਅੱਲਾ ਜੋ ਹੈ ਨਾ ਵੋ ਅਭੀ ਕੋਸ਼ਿਸ਼ ਹੈ ਕਿ ਹਰ ਵੀਕ ਕੋ ਰਮਜ਼ਾਨ ਕੇ ਬਾਅਦ ਜੋ ਹੈ ਨਾ ਕਿ ਇੱਕ ਲਾਈਵ ਪ੍ਰੋਗਰਾਮ ਕੀਆ ਜਾਏਗਾ ਜੀ। ਸ਼ੁਕਰੀਆ ਨਦੀਮ ਚੌਧਰੀ ਸਾਹਿਬ, ਆਪਕਾ ਵੀ ਬਹੁਤ ਬਹੁਤ ਸ਼ੁਕਰੀਆ, ਜਿਨ੍ਹਾਂ ਨੇ ਬਹੁਤ ਅੱਛੇ ਕਮੈਂਟ ਕੀਏ, ਅੱਛੇ ਸਵਾਲ ਪੁੱਛੇ। ਵਿਕਾਸ ਖਾਨ ਸਾਹਿਬ, ਬਹੁਤ ਬਹੁਤ ਸ਼ੁਕਰੀਆ ਆਪਕਾ ਵੀ, ਔਰ ਮਖਦੂਮ ਅਹਿਸਨ ਸ਼ਾਹ ਸਾਹਿਬ। ਬਾਕੀ ਜੋ ਕੁਛ ਕਮੈਂਟ ਹੈ, ਜੋ ਸਵਾਲਾਤ ਲੋਕਾਂ ਨੇ ਕੀਏ ਉਹ ਮਿਸ ਹੋ ਗਏ ਹੈ, ਤੋ ਇਨਸ਼ਾਅੱਲਾ ਚੌਧਰੀ ਸਾਹਿਬ ਜੋ ਹੈ ਉਹ ਜਬ ਇਹ ਵੀਡੀਓ ਲਾਈਵ ਖਤਮ ਹੋ ਗਈ ਤੋ ਤਕਰੀਬਨ ਹਮ ਕੋਸ਼ਿਸ਼ ਕਰਾਂਗੇ ਦੋਨੋਂ ਭਾਈ ਕਿ ਸਭ ਕਾ ਜਵਾਬ ਦੇ ਜੋ ਹੈ ਨਾ, ਜਿਤਨੀ ਹਮਾਰੇ ਪਾਸ ਇਨਫੋਰਮੇਸ਼ਨ ਨੌਲੇਜ ਹੈ ਉਹ ਆਪ ਲੋਕਾਂ ਸੇ ਸ਼ੇਅਰ ਕਰੇ। ਠੀਕ ਹੈ, ਜਜ਼ਾਕੱਲਾ, ਬਹੁਤ ਬਹੁਤ ਸ਼ੁਕਰੀਆ ਚੌਧਰੀ ਸਾਹਿਬ ਕਾ ਵੀ ਔਰ ਆਪ ਲੋਕਾਂ ਕਾ ਵੀ, ਜਿਨ੍ਹਾਂ ਨੇ ਜੋ ਹੈ ਇਤਨਾ ਕੀਮਤੀ ਟਾਈਮ ਹਮੇਂ ਦਿਆ।